85 ਵਿੱਚ ਤੁਸੀਂ ਅਮਰੀਕਾ ਆਏ, ਸਕੂਲਿੰਗ ਲਾਈਫ कैसी रही? Schooling was not easy. I got bullied a lot. I didn't speak English. ਲੜਾਈਆਂ ਹੋਈਆਂ. Racism was tough around here. Basketball ਖੇਲਣ ਜਾਂਦੇ, they would never pick me. ਮੈਨੂੰ ਇਹ ਵੀ ਨਹੀਂ ਪਤਾ ਹੁੰਦਾ ਸੀ ਕਿ ਜੇ ਗਾਲਾਂ ਕੱਢ ਰਹੇ ਕੀ ਕਰ ਰਹੇ ਆ। ਟੌਪ ਪੋਜੀਸ਼ਨ ਤੇ ਇਸ ਸਮੇਂ ਤੁਸੀਂ ਬੈਠੇ ਹੋ, ਕਿਸ ਤਰ੍ਹਾਂ ਦੀਆਂ ਚੁਣੌਤੀਆਂ ਦਰਪੇਸ਼ ਨੇ ਤੁਹਾਡੇ ਸਾਹਮਣੇ? With that comes a lot of responsibilities. ਅਸੀਂ staff ਦੇ ਵਿੱਚ changes ਕਰ ਰਹੇ ਹਾਂ, ਥੋੜੇ younger folks ਲੈ ਕੇ ਆ ਰਹੇ ਹਾਂ. We are one of the top 10 fastest growing cities. ਕੁਝ ਐਸੇ ਕੰਮ ਦੱਸ ਸਕਦੇ ਹੋ ਜੋ ਮੇਅਰ ਬਣਨ ਤੋਂ ਬਾਅਦ ਤੁਸੀਂ ਕੀਤੇ ਨੇ? Transparency ਜਿਹੜੀ that's my biggest key factor in everything I do. Development ਨੂੰ upfront fees charge ਕਰ ਰਹੇ ਹਾਂ. Commercial business growth ਨੂੰ ਵਧਾਉਣਾ ਚਾਹੁੰਦਾ. We're trying to bring restaurants. ਕਾਉਂਟੀ ਦੇ ਮੋਰੇ initiative ਰੱਖਿਆ ਹੈ ਸਾਡੀ ਜਿਹੜੀ tax sharing split ਹੈ ਉਹ change ਕਰੋ. ਕ੍ਰਾਈਮ ਨਾ ਹੋਏ, ਗੈਂਗ ਵਾਰ ਨਾ ਹੋਏ, ਇਸ ਨੂੰ ਕੰਟਰੋਲ ਕਰਨ ਦੇ ਲਈ ਕਿਸ ਤਰ੍ਹਾਂ ਦੇ ਐਫਰਟਸ ਹੋ ਰਹੇ? City of Manteca business friendly community ਹੈ. City of Manteca has one of the lowest crime rates in the Central Valley. We're turning into Manteca into a tourist destination. ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਹਾਂ ਭਲਿੰਦਰ ਸਿੰਘ ਵਿਰਮਾਨੀ ਔਰ ਪ੍ਰੋਗਰਾਮ ਦ ਬਿਗ ਪੁਆਇੰਟ ਵਿੱਚ ਇੱਕ ਵਾਰ ਫਿਰ ਤੁਹਾਡਾ ਬਹੁਤ-ਬਹੁਤ ਸਵਾਗਤ। ਔਰ ਅੱਜ ਮੈਂ ਪਹੁੰਚਿਆ ਹੋਇਆ ਕੈਲੀਫੋਰਨੀਆ ਦੇ ਬੜੇ ਹੀ ਸੋਹਣੇ ਸ਼ਹਿਰ ਮੈਂਟੀਕਾ ਵਿੱਚ, ਔਰ ਖਾਸ ਗੱਲ ਇਹ ਹੈ ਅੱਜ ਦ ਬਿਗ ਪੁਆਇੰਟ ਵਿੱਚ ਕਿਉਂਕਿ ਮੈਂਟੀਕਾ ਸ਼ਹਿਰ ਦੇ ਜੋ ਮੇਅਰ ਸਾਹਿਬ ਨੇ ਉਹ ਅੱਜ ਸਾਡੇ ਨਾਲ ਮੌਜੂਦ ਨੇ, ਗੈਰੀ ਸਿੰਘ ਜੀ। ਗੈਰੀ ਸਿੰਘ ਜੀ, ਬਹੁਤ-ਬਹੁਤ ਸਵਾਗਤ ਔਰ ਥੈਂਕ ਯੂ ਸੋ ਮਚ ਸਾਨੂੰ ਆਪਣਾ ਟਾਈਮ ਦੇਣ ਦੇ ਲਈ। Thank you, Bhalinder ji. Very much appreciated. Thank you for making it out here in Manteca. And ਸਾਰੇ Vii MEDIA ਵਾਲੇ ਦਰਸ਼ਕਾਂ ਨੂੰ hopefully this will be a good one for you guys. Sure, ਬਿਲਕੁਲ। ਕਿਉਂਕਿ ਅਸੀਂ ਤੁਹਾਡੇ ਨਾਲ ਜਿਹੜੀਆਂ ਗੱਲਾਂ ਕਰਨੀਆਂ ਬਹੁਤ ਜ਼ਰੂਰੀ ਨੇ, ਸ਼ਹਿਰ ਬਾਰੇ ਵੀ ਗੱਲਾਂ ਕਰਨੀਆਂ ਜ਼ਰੂਰੀ ਨੇ, ਪੋਲਿਟਿਕਸ ਬਾਰੇ ਗੱਲਾਂ ਕਰਨੀਆਂ ਜ਼ਰੂਰੀ ਨੇ, ਔਰ ਤੁਸੀਂ ਰੀਅਲ ਏਸਟੇਟ ਵਿੱਚ ਵੀ ਹੋ ਤਾਂ ਰੀਅਲ ਏਸਟੇਟ ਬਾਰੇ ਵੀ ਗੱਲਾਂ ਕਰਨੀਆਂ ਬਹੁਤ ਜ਼ਰੂਰੀ ਨੇ। ਸੋ ਅੱਜ ਮੇਅਰ ਸਾਹਿਬ ਸਾਡੇ ਨਾਲ ਮੌਜੂਦ ਨੇ, ਬਹੁਤ ਸਾਰੀਆਂ ਇਹਨਾਂ ਨਾਲ ਗੱਲਾਂ ਦੀ ਸ਼ੁਰੂਆਤ ਕਰਦੇ ਹਾਂ। ਪਰ ਮੈਂਟੀਕਾ ਸਾਹਿਬ ਦੇ ਮੈਂਟੀਕਾ ਦੇ ਜਿਹੜੇ ਮੇਅਰ ਸਾਹਿਬ ਨੇ ਉਹਨਾਂ ਤੋਂ ਇਹ ਜ਼ਰੂਰ ਅਸੀਂ ਪੁੱਛਣਾ ਚਾਹਾਂਗੇ ਕਿ ਪੋਲਿਟਿਕਸ ਆਉਣ ਤੋਂ ਪਹਿਲਾਂ ਔਰ ਸਕੂਲਿੰਗ ਲਾਈਫ ਤੋਂ ਪਹਿਲਾਂ ਇਹ ਅਮਰੀਕਾ ਵਿੱਚ ਕਿਸ ਤਰ੍ਹਾਂ ਆਉਣਾ ਹੋਇਆ, ਕਦੋਂ ਆਏ, ਪੇਰੈਂਟਸ ਕਦੋਂ ਆਏ? ਹਾਂਜੀ, ਇਹ ਜ਼ਰੂਰ ਜਾਣਨਾ ਜ਼ਰੂਰੀ ਹੈ ਕਿਉਂਕਿ ਕਿੰਨੇ ਸਾਲ ਹੋ ਗਏ ਅਮਰੀਕਾ ਦੀ ਧਰਤੀ ਤੇ ਤਾਂ ਜਾ ਕੇ ਇਹ ਪੋਜੀਸ਼ਨ ਮਿਲੀ ਹੈ। ਬਿਲਕੁਲ ਜੀ, ਬਿਲਕੁਲ। ਹਾਂਜੀ, ਰਾਤੋਂ ਰਾਤ ਦੀ ਗੱਲ ਨਹੀਂ ਇਹ ਹੈ ਕਿ ਰਾਈਟ। ਬੇਸਿਕਲੀ ਡੈਡੀ ਜੀ ਪਹਿਲੋਂ ਆਏ ਸੀ ਸਾਡੇ, ਤਾਂ ਉਹ अर्ਲੀ 80s ਦੇ ਵਿੱਚ, ਐਂਡ ਫਿਰ ਮੈਂ ਤਾਂ ਮੰਮੀ ਇੰਡੀਆ ਸੀ, ਤਾਂ ਮੈਂ ਤਾਂ ਮੰਮੀ ਜੀ ਆਏ ਸੀ ਜਦੋਂ ਮੈਂ 3 ਸਾਲ ਦਾ ਸੀ ਜੀ। ਸੋ ਦਿਸ ਇਜ਼ 85। ਸੋ 85 ਦੇ ਵਿੱਚ ਆਏ ਸੀ। ਪਹਿਲੇ ਸ਼ਹਿਰ ਜਿਹੜੇ ਅਸੀਂ ਆਏ ਸੀ ਟ੍ਰੇਸੀ। ਓਕੇ। ਐਂਡ ਟ੍ਰੇਸੀ ਤੋਂ ਸ਼ੁਰੂ ਹੋਏ ਆ। ਉਹ ਤੋਂ ਪਹਿਲਾਂ ਡੈਡੀ ਜੀ ਕੰਮ ਕਰਦੇ ਹੁੰਦੇ ਰੈਸਟੋਰੈਂਟ ਦੇ ਵਿੱਚ। ਸਾਰਾ ਕੁਝ ਜੋ ਤੁਸੀਂ ਅੱਜ ਦੀਆਂ ਕਹਾਣੀਆਂ ਸੁਣਦੇ ਵੀ ਆ ਉਹ ਸੇਮ ਹੀ ਆ। ਬਰਤਨ ਧੋਂਦੇ, ਮੱਪ ਮਾਰਦੇ, ਸਾਰਾ ਕੁਝ, ਸਾਰੇ ਕੰਮ ਕੀਤੇ ਉਹਨਾਂ ਨੇ। ਉਸ ਤੋਂ ਬਾਅਦ ਫਿਰ ਉਹਨਾਂ ਨੇ ਹੌਲੀ ਹੌਲੀ ਉਹ ਰੈਸਟੋਰੈਂਟ ਦੇ ਵਿੱਚ ਕੁੱਕ ਬਣ ਗਏ। ਤਾਂ ਕੁਕਿੰਗ ਕੀਤੀ ਐਕਚੁਅਲੀ ਸੈਨ ਹੋਜ਼ੇ ਸੀ, ਤਾਂ ਸੈਨ ਹੋਜ਼ੇ ਦੇ ਵਿੱਚ ਜਰਮਨ ਰੈਸਟੋਰੈਂਟ ਸੀ, ਤਾਂ ਉੱਥੇ ਕਰਕੇ ਤੇ ਫਿਰ ਉਸ ਤੋਂ ਬਾਅਦ ਉਹ ਐਕਚੁਅਲੀ ਕੰਮ ਕਰਨ ਲੱਗ ਪਏ ਕੰਪਨੀ ਕਾਲਡ ਵਿੰਚਲਸ। ਵਿੰਚਲਸ ਜਿਹੜੀ ਆ ਬੇਸਿਕਲੀ ਲਾਈਕ ਡੰਕਿਨ ਡੋਨਟਸ ਬੈਕ ਇਨ ਦੋਜ਼ ਡੇਜ਼। ਫਿਰ ਉੱਥੇ ਬੇਕਰੀ ਦਾ ਕੰਮ ਕਰਨ ਲੱਗ ਪਏ, ਤਾਂ ਉੱਥੇ ਯਾਰ ਦੋਸਤ ਹੋਰ ਵੀ ਪੇਂਡੂ ਹੈਗੇ ਸੀ ਨਾਲ, ਤਾਂ ਉਹਨਾਂ ਨੇ ਇਕੱਠੇ ਹੋ ਕੇ ਫਿਰ ਇਹਨਾਂ ਨੇ ਟ੍ਰੇਸੀ ਦੇ ਵਿੱਚ ਡੋਨਟ ਸ਼ਾਪ ਖੋਲ੍ਹੀ ਪਾਰਟਨਰਸ਼ਿਪ ਦੇ ਵਿੱਚ। ਤਾਂ ਉਹ ਜਦੋਂ ਡੋਨਟ ਸ਼ਾਪ ਖੋਲ੍ਹੀ ਉਦੋਂ ਫਿਰ ਅਸੀਂ ਪਹੁੰਚੇ ਜੀ। ਤਾਂ ਐਂਡ ਦੈਟਸ ਬੇਸਿਕਲੀ ਜਰਨੀ ਜਦੋਂ ਅਮਰੀਕਾ ਆ ਗਏ ਉਦੋਂ। ਸੋ ਉਹ ਥੋੜ੍ਹਾ ਚਿਰ ਉਹ ਚਲਾਈ ਇਹਨਾਂ ਨੇ, ਅਸੀਂ ਕਾਫੀ ਡੋਨਟ। 85 ਵਿੱਚ ਤੁਸੀਂ ਅਮਰੀਕਾ ਆਏ ਤੇ 3 ਸਾਲ ਦੇ ਸੀ ਤੁਸੀਂ, ਲੇਕਿਨ ਸਕੂਲਿੰਗ ਲਾਈਫ ਕੈਸੀ ਰਹੀ? ਸਕੂਲਿੰਗ ਲਾਈਫ ਰੀਅਲੀ ਉਦੋਂ ਸ਼ੁਰੂ ਹੋਈ ਆ। ਸੋ ਬੇਸਿਕਲੀ ਜਿੰਨਾ ਇੱਕ ਮੈਂ 6 ਸਾਲ ਦਾ ਨਹੀਂ ਹੋਇਆ ਜੀ। ਸੋ ਅਬਾਊਟ 3 years ਟ੍ਰੇਸੀ ਦੇ ਵਿੱਚ ਸਾਲ ਡੇਢ ਰਹੇ ਆ। ਉਸ ਤੋਂ ਬਾਅਦ ਫਿਰ ਲੈਥਰੋਪ ਆ ਗਏ ਐਂਡ ਦੈਨ ਆਈ ਵੈਂਟ ਟੂ ਲੈਥਰੋਪ ਸਕੂਲ ਜੀ। ਸੋ ਲੈਥਰੋਪ ਸਕੂਲਿੰਗ ਵਾਜ਼ ਨਾਟ ਈਜ਼ੀ, ਇਟ ਵਾਜ਼ ਟਫ। ਸੋ ਇਮੈਜਿਨ ਕਰੋ ਕਿ ਬੇਸਿਕਲੀ ਇੱਕ ਮੁੰਡਾ ਆ, ਆਈ ਐਮ ਦੀ ਓਨਲੀ ਵਨ ਦੇਅਰ ਐਟ ਦੈਟ ਟਾਈਮ, ਐਂਡ ਹਲੇ ਇੰਡੀਆ ਤੋਂ ਆਇਆ ਆ। ਪਹਿਲੀ ਗੱਲ ਤਾਂ ਉਸ ਟਾਈਮ ਦੇ ਵਿੱਚ ਮੈਂ ਸਿਰਫ ਇੱਕ ਓਨਲੀ ਇੰਡੀਅਨ ਮੁੰਡਾ ਸੀ ਜਿਹੜਾ ਪੜ੍ਹਦਾ ਸੀ ਆਪਣੇ ਸਕੂਲਸ ਐਂਟਾਇਰ ਸਕੂਲ ਜੀ। ਸੋ ਉਸ ਇਸ਼ੂ ਇਹ ਸੀ ਕਿ ਲਾਟ ਆਫ ਪੀਪਲ ਡਿਡਨਟ ਨੋ ਕਿ ਪੰਜਾਬੀ ਕੌਣ ਆ, ਇੰਡੀਅਨਸ ਕੌਣ ਆ, ਕੀ ਆ।
I got bullied a lot. जी. The other situation with me was that I didn't speak English. Okay. So ਹੁਣ ਪ੍ਰੋਬਲਮ ਇਹ ਸੀ ਕਿ ਬਿਕਾਜ਼ ਉਹ ਘਰ ਵਿੱਚ ਵੀ ਸਾਰੇ ਪੰਜਾਬੀ ਬੋਲਦੇ ਪੰਜਾਬੀ ਘਰ ਸਾਰੇ ਪੰਜਾਬੀ ਬੋਲਦੇ, ਆਪਾਂ ਸਕੂਲੇ ਸਿਰਫ ਉਹ 4-5 ਘੰਟੇ ਜਿਹੜੀ ਅੰਗਰੇਜ਼ੀ ਬੋਲੀ ਦੀ ਆ, ਪਰ ਉਹ ਵਿੱਚ ਅੰਡਰਸਟੈਂਡਿੰਗ ਨਹੀਂ ਹੁੰਦੀ ਸੀ ਜੀ ਜੇ ਤੁਸੀਂ ਪ੍ਰੈਕਟਿਸ ਨਹੀਂ ਕਰਦੇ, ਰਾਈਟ? ਸੋ ਪਹਿਲੋਂ ਮੈਨੂੰ ਇਹ ਇਸ਼ੂਜ਼ ਬਹੁਤ ਪਈਆਂ ਛੋਟੇ ਹੁੰਦੇ ਸਕੂਲ ਦੇ ਵਿੱਚ, ਬੁਲਿੰਗ ਹੋਈ, ਲੜਾਈਆਂ ਹੋਈਆਂ, ਨਿਆਣਿਆਂ ਨੇ ਕੁੱਟ ਜਾਣਾ, ਉੱਦਾਂ ਹੀ ਤੁਰ ਕੇ ਜਾਣਾ ਹੁੰਦੇ ਸੀ ਘਰ ਨੂੰ। ਸਿਰਫ ਇਸ ਕਰਕੇ ਕਿ ਤੁਹਾਡਾ ਕਲਰ ਅਲੱਗ ਸੀ, ਤੁਹਾਡੀ ਰੇਸ? So yeah, there was racism was tough around here, and then also the language barrier. So language barrier, racism karke a lot of issues came. So it was tough. I would say that my childhood in school is not the greatest to think about, but that also tells you that I could have gone the wrong way easily. ਸਾਡੇ ਮਾਪਿਆਂ honestly ਉਹਨਾਂ ਦੀ ਇਸ਼ੂ ਸੀ, ਉਹਨਾਂ ਨੂੰ ਇਹ ਸੀ ਕਿ ਚਲੋ ਸਾਡਾ ਮੁੰਡਾ ਪੜ੍ਹ ਜਾਊਗਾ, ਕੁਛ ਬਣ ਜਾਊਗਾ, ਪਰ ਉਹਨਾਂ ਨੂੰ ਉਹ ਵੀ ਫਰਸਟ੍ਰੇਟਡ ਸੀ ਬਿਕਾਜ਼ ਕਨਸਟੈਂਟਲੀ ਇਸ਼ੂਜ਼ ਆ ਰਹੀਆਂ ਸੀ, ਸਕੂਲ ਤੋਂ ਆ ਰਹੀਆਂ ਸੀ, ਮੁੰਡਾ ਕੁੱਟ ਕੇ ਆ ਜਾਂਦਾ ਸੀ, ਮੁੰਡਾ ਕੁੱਟ ਖਾ ਕੇ ਆ ਜਾਂਦਾ ਸੀ, ਔਰ ਸਕੂਲੋਂ ਕੱਢਿਆ ਗਿਆ ਫਿਰ, ਸੋ ਸਸਪੈਂਸ਼ਨ ਹੋ ਜਾਣੇ ਜਾਂ ਸਮਥਿੰਗ ਲਾਈਕ ਦੈਟ ਹੋ ਜਾਣਾ। ਹੁਣ ਇਹ ਲੱਗਦਾ ਕੰਮ ਔਖਾ ਹੀ ਆ, ਰਾਈਟ? ਸੋ ਓਨਲੀ ਸਿਚੁਏਸ਼ਨ ਚੇਂਜ ਉਦੋਂ ਹੋਣ ਲੱਗੀ ਜਦੋਂ ਹੋਪਫੁਲੀ ਲੈਂਗੁਏਜ। ਬਿਗੇਸਟ ਇਸ਼ੂ ਤੁਹਾਨੂੰ ਇੱਕ ਹੋਰ ਦੱਸ ਰਿਹਾ ਨਾ, ਉਦੋਂ ਇਸ਼ੂਜ਼ ਕੀ ਹੋ ਰਹੀ ਸੀ ਕਿ it was during the first Iraq war. Okay. And so then people were still this anti-Iraq Muslim issues going on even back then. जी. And me being मैं ਉਦੋਂ ਹੀ ਮੁੰਨਾ ਸੀ, ਇੱਦਾਂ ਸਰਦਾਰ ਨਹੀਂ ਸੀ ਹੈਗਾ, ਪਰ ਉਹ ਹਲੇ ਵੀ ਕੱਪੜੇ ਜਿਹੜੇ ਸੀ ਇੰਡੀਅਨ ਪਾਉਂਦਾ ਸੀ ਜੀ, and look obviously was different in a white pole, and so got made fun of a lot because of that. But the shift really happened, I would say, about 5th-6th grade. जी. ਜਦੋਂ ਅੰਗਰੇਜ਼ੀ ਆਉਣ ਲੱਗ ਪਈ ਥੋੜੀ ਬਹੁਤੀ। ਔਰ ਇਹ ਰੇਸਿਜ਼ਮ ਨੇ ਟ੍ਰਿਗਰ ਵੀ ਕੀਤਾ? I think ਉਹਦੇ ਵਿੱਚ ਫਰਕ ਇਹ ਪੈ ਗਿਆ ਸੀ ਕਿ ਜਦੋਂ ਹਨਾ ਰੇਸਿਜ਼ਮ ਜਿਹੜਾ ਸੀ ਹੌਲੀ ਹੌਲੀ ਉਹ ਸ਼ਿਫਟ ਹੋਣ ਲੱਗ ਪਿਆ। I mean, I was a loner, okay, because didn't have a lot of friends, because kids don't want to be around that person. I remember even as a kid in school when I was, ਲੋਕੀ ਖੇਲਣ ਜਾਂਦੇ ਹੁੰਦੇ ਸੀ ਜਾਂ ਬਾਸਕਟਬਾਲ ਖੇਲਣ ਜਾਂਦੇ, they would never pick me. I'd be sitting on the sideline waiting because they don't want to talk to this kid, right? So it was emotional. It was bad, but so I shifted. I started looking at, okay, you know what, I'm not. ਪਰ ਉਹ ਜਿਹੜੀ ਸਿਚੁਏਸ਼ਨ ਸੀ ਜਦੋਂ ਤੁਹਾਡੇ ਨਾਲ ਹੋਰ ਬੱਚੇ ਤੁਹਾਡੀ ਉਮਰ ਦੇ ਖੇਡ ਰਹੇ ਆ, ਲੇਕਿਨ ਤੁਹਾਨੂੰ ਨਹੀਂ ਪੁੱਛ ਰਹੇ ਹੋ, ਤੁਹਾਨੂੰ ਖੇਡ ਦੇ ਮੈਦਾਨ ਵਿੱਚ ਨਹੀਂ ਲੈ ਕੇ ਆ ਰਹੇ, ਕਦੇ ਮਨ ਵਿੱਚ ਸ਼ਿਕਾਇਤ ਆਈ ਜੋ ਪੇਰੈਂਟਸ ਨੂੰ ਜਾ ਕੇ ਕੀਤੀ ਕਿ ਪਾਪਾ ਮੰਮੀ ਤੁਸੀਂ ਮੈਨੂੰ ਕਿੱਥੇ ਫਸਾਤਾ? ਮੈਨੂੰ ਹੁੰਦਾ ਸੀ ਇੱਦਾਂ ਕਿ ਹਨਾ ਕਿ ਐਗਜ਼ੈਕਟਲੀ ਕਿ ਕਿੱਥੇ ਫਸ ਗਿਆ, ਕਿ ਮੈਨੂੰ ਹਨਾ ਕੋਈ ਖੇਲਣ ਨਹੀਂ ਦਿੰਦਾ ਜਾਂ ਖਿਲਾਉਂਦਾ ਨਹੀਂ ਨਾਲ, ਜਾਂ ਹਨਾ ਮੈਨੂੰ ਪਤਾ ਨਹੀਂ ਕੀ ਕਹਿੰਦੇ ਆ, ਬਿਕਾਜ਼ ਮੈਨੂੰ ਇਹ ਵੀ ਨਹੀਂ ਪਤਾ ਹੁੰਦਾ ਸੀ ਕਿ ਜੇ ਗਾਲਾਂ ਕੱਢ ਰਹੇ ਕੀ ਕਰ ਰਹੇ ਆ। ਨਹੀਂ, ਨੈਚੁਰਲੀ ਗੱਲ ਹੈ, ਤੁਸੀਂ 3 ਸਾਲ ਦੀ ਉਮਰ 'ਚ ਪੰਜਾਬ ਤੋਂ ਇੱਥੇ ਆਏ, ਔਰ 3 ਸਾਲ ਦੀ ਉਮਰ ਐਸੀ ਉਮਰ ਹੈ ਜੋ ਬੱਚਿਆਂ ਨੂੰ ਜ਼ਿਆਦਾਤਰ ਪਤਾ ਹੀ ਨਹੀਂ ਹੁੰਦਾ ਕਿ ਸਾਡੇ ਨਾਲ ਹੋ ਕੀ ਰਿਹਾ, ਔਰ ਨਾ ਤੁਹਾਨੂੰ ਸ਼ਹਿਰ ਦਾ ਪਤਾ ਹੁੰਦਾ, ਨਾ ਤੁਹਾਨੂੰ ਕੰਟਰੀ ਦਾ ਪਤਾ ਹੁੰਦਾ। ਸੋ ਤੁਹਾਡੇ ਲਈ ਤਾਂ ਇਹੀ ਤੁਹਾਡੀ ਆਪਣੀ ਮਾਂ ਜਨਮ ਭੂਮੀ ਸੀ। ਰਾਈਟ, ਪਰ ਉਹ ਲੈਂਗੁਏਜ ਨਹੀਂ ਸੀ। ਓਕੇ, that was the difference, right? ਜਨਮ ਭੂਮੀ ਤੇ ਇਹੀ ਸੀ, ਪਰ ਲੈਂਗੁਏਜ ਨਹੀਂ ਸੀ ਇਹ। ਸੋ ਪਰ ਮੰਮੀ ਡੈਡੀ ਵੀ ਇਹੀ ਕਹਿ ਰਹੇ ਸੀ ਕਿ ਬੇਸਿਕਲੀ ਇਹੀ ਆਪਣੀ ਕੰਟਰੀ ਆ, ਇੱਥੇ ਰਹਿਣਾ ਆ, ਤਾਂ ਐਜੂਕੇਸ਼ਨ ਆਪਣੇ ਲਈ ਬਹੁਤ ਇੰਪੋਰਟੈਂਟ ਆ, ਤੂੰ ਹੌਸਲਾ ਨਹੀਂ ਛੱਡਣਾ, ਹੈ ਨਾ? ਸੋ ਸਵਿਚ ਉਹ honestly ਮੇਰਾ ਇਹ ਹੋਇਆ ਕਿ ਹੌਲੀ ਹੌਲੀ ਮੈਂ ਦੇਖਣ ਲੱਗ ਪਿਆ ਕਿ socially don't worry about it. I'm gonna just concentrate on education. ਕਿ ਕਿਤਾਬਾਂ ਨੂੰ ਮੈਂ ਆਪਣਾ ਯਾਰ ਦੋਸਤ ਬਣਾ ਲਿਆ, ਉਹਨਾਂ ਦੇ ਵਿੱਚ ਵੀ ਸਾਰਾ ਕੁਛ ਮੈਂ ਕਰਨਾ। ਹੌਲੀ ਹੌਲੀ ਇੱਦਾਂ ਆ ਕਿ ਦੇਖੋ ਜਿਹੜੇ ਟੀਚਰਸ ਹੁੰਦੇ ਆ, ਜਿਹੜੇ ਸਟੂਡੈਂਟ ਚੰਗੇ ਹੁੰਦੇ ਉਹਨਾਂ ਨੂੰ ਲਾਈਕ ਵੀ ਕਰਦੇ ਆ, ਉਹ ਉਹਨਾਂ ਨਾਲ ਹੋਰ ਚੀਜ਼ਾਂ ਨਾ ਹੁੰਦੀਆਂ ਆ, ਬੇਸਿਕਲੀ ਐਕਸਟਰਾ ਕਰਿਕੂਲਰ ਐਕਟੀਵਿਟੀਜ਼, ਥਿੰਗਸ ਲਾਈਕ ਦੈਟ। ਸੋ ਉਹ ਚੀਜ਼ਾਂ ਚੇਂਜ ਹੋਣ ਲੱਗ ਪਈਆਂ, ਜਿੱਦਾਂ ਮੇਰੇ ਗ੍ਰੇਡਸ ਹਾਈ ਜਾਣ ਲੱਗ ਪਏ, ਜਾਂ ਹੌਲੀ ਹੌਲੀ ਨਾ ਸਕੂਲਿੰਗ ਦੇ ਵਿੱਚ ਬੈਟਰ ਹੋ ਗਿਆ। ਹੌਲੀ ਹੌਲੀ ਫਿਰ ਟੀਚਰਸ ਵਰ ਅਟਰੈਕਟਡ ਟੂ ਮੀ ਦੈਟ ਦਿਸ ਇਜ਼ ਅ ਗੁੱਡ ਕਿਡ, ਰਾਈਟ? ਉਹਦੇ ਨਾਲ ਫਿਰ ਜਿਹੜੇ ਚੰਗੇ ਸਟੂਡੈਂਟਸ ਵੀ ਹੁੰਦੇ ਉਹ ਵੀ ਹੌਲੀ ਹੌਲੀ ਅਟਰੈਕਟ ਹੋਣ ਲੱਗ ਪਏ ਕਿ this guy is a good kid. So then you kind of shifted away from that group.
So that's my early schooling, but obviously I'd say about 6th grade on, it was a big difference in my life. I shifted towards, one of my campaigns here recently, one of my 5th grade teachers and 6th grade teachers lives here in Manteca. Gee. And she actually contacted me and she said, I was so proud of you. I cannot believe you're the same kid. यानी कि हौली हौली फर्क पैना शुरू हो गया सी पर कॉलेज लाइफ एक ऐसी रही और पॉलिटिक्स ਵਿੱਚ ਕਿਵੇਂ ਆਏ Definitely. So high school is good. High school ਮੈਂ ਇੱਥੇ ਮਟੀਕਾ 'ਚ ਪੜਿਆ ਆ. Was doing good. We got involved in many things. ਜੀ. But one of the differences also is ਕਿ ਜਿਹੜਾ young life ਸੀ ਸਾਡੀ ਨਾ ਕਿ ਇਦਾਂ ਨਹੀਂ ਸੀ ਕਿ we were well off. ਮਾਂ ਪੇ ਹਲੇ ਵੀ they were trying to make a living. ਆਪਣਾ ਫਿਰ ਬਾਅਦ 'ਚੋਂ ਡੋਂਟ ਸ਼ੌਪ ਦੇ ਬਿਜ਼ਨਸ 'ਚ ਸਟੋਰ ਦੇ ਬਿਜ਼ਨਸ ਚਲ ਗਿਆ ਨਾ ਤਾਂ ਸਟੋਰਾਂ ਦੇ ਵਿੱਚ ਵੀ ਸੀ. ਮਾਈ ਡੈਡ ਵਰਕਡ ਆਲ ਡੇ 8 ਵਜੇ ਸਵੇਰ ਨੂੰ ਚੱਲ ਜਾਣਾ 12 ਵਜੇ ਤੱਕ ਰਾਤ ਨੂੰ ਕੰਮ ਕਰਨਾ ਜੀ. ਸੋ ਦ ਓਨਲੀ ਵੇ ਮੈਂ ਆਪਣੇ ਡੈਡੀ ਨੂੰ ਕਦੀ ਮਿਲਦਾ ਹੁੰਦਾ ਸੀ ਕਿ ਜਦੋਂ ਅਸੀਂ ਮੈਂ ਹਾਈ ਸਕੂਲ ਕਰਕੇ ਬਾਅਦ 'ਚ ਫਿਰ ਮੈਂ ਕੰਮ 'ਤੇ ਚੱਲ ਜਾਣਾ ਸਟੋਰ 'ਤੇ ਤੇ ਨਾਲ ਸਟੋਰ 'ਤੇ ਹੈਲਪ ਕਰਾਉਣੀ. ਸੋ ਦੈਟ ਵਾਜ਼ ਮਾਈ ਵੇ ਆਫ ਬੌਂਡਿੰਗ ਵਿਦ ਮਾਈ ਡੈਡ. ਓਕੇ. ਯਾ ਬਿਕਾਜ਼ ਉੱਦਾਂ ਤਾਂ ਕਦੀ ਮਿਲਣਾ ਨਹੀਂ ਬਿਕਾਜ਼ ਸਵੇਰ ਨੂੰ ਵੀ ਸਕੂਲ ਜਾਣਾ ਉਹਨਾਂ ਨੇ ਕੰਮ 'ਤੇ ਚੱਲ ਜਾਣਾ ਉਹਨਾਂ ਚਿਰ ਨੂੰ ਜਿੰਨੇ ਕਰ ਉਹਨਾਂ ਨੇ ਘਰ ਨੂੰ ਆਉਣਾ ਉਹਨਾਂ ਚਿਰ ਮੈਂ ਸੌਂ ਗਿਆ ਹੋਣਾ ਆ. So that was my only way. So I started working at the store actually since I was a little kid. And so ਉਹ ਮੈਂ ਕੰਟੀਨਿਊ ਕੀਤਾ. So actually ਜਦੋਂ ਮੈਂ ਹਾਈ ਸਕੂਲ ਵੀ ਪਾਸ ਕਰ ਗਿਆ ਫਿਰ ਮੈਂ ਜਦੋਂ ਕਾਲਜ ਵੀ ਗਿਆ in college same thing. I went to University of Pacific and it was local here, and at the same time after classes used to work at the store. Ji. And so I worked through the whole time. So transition jira si actually out of high school I went into real estate. Politics the situation hai never thought about it. Kadi sochya nahi si. Tusi dekho aap hi jehड़ा ek ਨਿਆਣਾ ਬਹੁਤ ਚੁੱਪ-ਚੁਪੀਤਾ ਸੀ ਖੁੰਝੇ 'ਚ ਬੈਠਾ ਰਹਿੰਦਾ ਹੁੰਦਾ ਸੀ. ਕਿਸੇ ਦਾ ਲੀਡਰ ਬਣਨਾ ਜਾਂ ਕਿਸੇ ਦੇ ਲੋਕਾਂ ਦੇ ਮੋਰੇ ਜਾ ਕੇ ਗੱਲ ਕਰਨੀ ਤਾਂ ਬਹੁਤ ਦੂਰ ਦੀ ਗੱਲ ਹੁੰਦੀ ਸੀ. ਬਿਲਕੁਲ ਉਹੀ ਤਾਂ ਹੀ ਮੈਂ ਪੁੱਛਣਾ ਬੜਾ ਮੈਂ ਵੀ ਖੁਦ ਉੱਚ ਸਕਾਂ ਕਿ ਉਹ ਕਿਸ ਨੇ ਟ੍ਰਿਗਰ ਦਿੱਤਾ ਕਿ ਨਹੀਂ ਯਾਰ ਇਹ ਪੋਲਿਟਿਕਸ ਵਾਲਾ ਬੰਦਾ ਹੈਗਾ ਇਹ ਪੋਲਿਟਿਕਸ ਜਾਏ. ਓਨੈਸਟਲੀ ਉਹ ਟ੍ਰਿਗਰ ਜਿਹੜਾ ਆ ਨਾ ਉਹ ਸਿਚੁਏਸ਼ਨ ਇੱਦਾਂ ਚੇਂਜ ਹੋਈ ਕਿ ਜਦੋਂ ਮੈਂ ਕਾਲਜ 'ਚ ਆ ਗਿਆ ਸੀ ਆਲਰੇਡੀ ਰੀਅਲ ਐਸਟੇਟ ਕਰ ਰਿਹਾ ਸੀ ਸਟੋਰ 'ਤੇ ਵੀ ਕੰਮ ਕਰ ਰਿਹਾ ਸੀ. ਇਟ ਰੀਅਲੀ ਸਟਾਰਟਡ ਵਿਦ ਮਾਈ ਡੈਡ ਅਗੇਨ. ਉਹ ਇੱਥੇ ਲੋਕਲੀ ਆਈ ਵਾਜ਼ ਨਿਊ ਨਥਿੰਗ ਅਬਾਊਟ ਪੋਲਿਟਿਕਸ. ਮੈਨੂੰ ਤੁਸੀਂ ਇਹ ਦੱਸ ਨਹੀਂ ਸਕਦੇ ਸੀ ਕਿ ਪਾਰਟੀਆਂ ਕਿਹੜੀਆਂ ਆ ਉਹ ਕੌਣ ਕੀ ਕਰਦਾ ਆ ਜਾਂ ਲੋਕਲੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਸੀ ਉਹ ਤੋਂ ਪਹਿਲਾਂ ਕਿ ਕਾਉਂਸਲ ਮੈਂਬਰ ਕੀ ਹੁੰਦੇ ਜਾਂ ਮੇਅਰ ਕੀ ਹੁੰਦਾ ਆ ਜਾਂ ਉਹ ਕਰਦੇ ਕੀ ਆ. ਉਸ ਪਾਸੇ ਇੰਟਰਸਟ ਨਹੀਂ ਗਿਆ. ਨੋ ਨਥਿੰਗ. ਆਪਾਂ ਮੋਸਟਲੀ ਪੰਜਾਬੀ ਕਰਦੇ ਵੀ ਨਹੀਂ ਹੈ ਟਰਸਟ ਰਾਈਟ. ਵੀ ਆਰ ਕਮਾਈਆਂ 'ਚ ਬਿਜ਼ੀ ਆ ਜਾਂ ਆਪਣੀ ਫੈਮਿਲੀ ਲਾਈਫ ਦੇ ਵਿੱਚ ਰਾਈਟ ਆਫ ਕੋਰਸ. ਸੋ ਉਹਦੇ ਵਿੱਚ ਐਕਚੁਅਲੀ ਡੈਡੀ ਸੀ ਇੱਕ ਫੰਡਰੇਜ਼ਰ ਇਵੈਂਟ ਸੀ ਉਦੋਂ ਇੱਕ ਮੇਅਰ ਦਾ. ਉੱਥੇ ਜਾ ਕੇ ਉਹਨਾਂ ਨੇ ਗੱਲ ਕੀਤੀ ਸੀ ਕਿ ਉਹਨਾਂ ਦੇ ਇੱਕ ਦੋਸਤ ਨੇ ਕਿ ਆ ਮੁੰਡਾ ਹੈਗਾ ਆ ਕਿ ਇਹ ਹੈ ਨਾ in real estate he understands language, he understands the business and being in the convenience store business ਕਿ ਇਹਨੂੰ ਕੋਈ ਚੀਜ਼ 'ਚ ਤੁਸੀਂ ਕਮਿਸ਼ਨ ਜਾਂ ਕਮੇਟੀ ਦੇ ਵਿੱਚ ਲਾਓ ਸ਼ਹਿਰ ਦੇ ਵਿੱਚ ਕਿ ਨਾਲੇ ਇਹ bilingual ਆ and he'll bring a different aspect. ਜੀ he's a young guy right. So ਉਦੋਂ ਫਿਰ ਸਾਡਾ ਮੇਅਰ ਹੁੰਦਾ ਸੀ ਇੱਥੇ ਵਿਲੀ ਵੈਦਰਫੋਰਡ. ਓਕੇ. ਤਾਂ ਗੋਰਾ ਸੀ ਤਾਂ ਉਹਨੇ ਮੈਨੂੰ ਕਿਹਾ ਕਿ ਯਾ ਯੂ ਸ਼ੁਡ ਅਪਲਾਈ ਕਿ ਤੁਸੀਂ ਰੀਅਲ ਐਸਟੇਟ ਵੀ ਕਰਦਾ ਆ ਯੂ ਬੀਨ ਡੂਇੰਗ ਦੈਟ ਫॉर ਅ ਵਾਈਲ ਕਿ ਇੱਥੇ ਪਲੈਨਿੰਗ ਕਮਿਸ਼ਨ ਆ. ਓਕੇ. ਉਹ ਪਲੈਨਿੰਗ ਕਮਿਸ਼ਨ ਤੇ ਇੱਕ ਸੀਟ ਅਵੇਲੇਬਲ ਆ ਅਗਲੇ ਮਹੀਨੇ ਤੂੰ ਉਹਲੀ ਅਪਲਾਈ ਕਰ. ਠੀਕ ਹੈ. ਤੇ ਮੇਰਾ ਪਹਿਲਾ ਸਵਾਲ ਉਹਨੂੰ ਇਹ ਸੀ ਪਲੈਨਿੰਗ ਕਮਿਸ਼ਨ ਕੀ ਹੁੰਦਾ ਆ. ਹਮੇ ਅਪਲਾਈ ਤਾਂ ਕਰਨਾ ਮੈਨੂੰ ਪਤਾ ਵੀ ਹੋਵੇ ਕੀ ਹੈ. ਓਕੇ. ਸੋ ਅਗੇਨ ਆਈ ਡਿਡਨਟ ਨੋ ਵਾਟ ਦੈਟ ਵਾਸ. ਸੋ ਆਨੈਸਟਲੀ ਇਹ ਵੀ ਬਹੁਤ ਲੋਕ ਹੋਊਗੇ ਜਿਹਨਾਂ ਨੂੰ ਪਲੈਨਿੰਗ ਕਮਿਸ਼ਨ ਪਤਾ ਨਹੀਂ ਕੀ ਹੁੰਦਾ. ਸ਼ਹਿਰ ਤੇ ਕਾਫੀ ਕਮਿਸ਼ਨਸ ਬੋਰਡਸ ਹੁੰਦੇ ਆ ਉਹਨਾਂ ਚੋਂ ਇੱਕ ਜਿਹੜਾ ਸਿਟੀ ਕਾਉਂਸਲ ਤੋਂ ਥੱਲੇ ਪਲੈਨਿੰਗ ਕਮਿਸ਼ਨ ਹੁੰਦਾ ਆ. ਐਂਡ ਬੇਸਿਕਲੀ ਜੋ ਕੁਛ ਵੀ ਡਿਵੈਲਪ ਹੁੰਦਾ ਸ਼ਹਿਰ ਦੇ ਵਿੱਚ ਜਾਂ ਕੋਈ ਬਿਜ਼ਨਸ ਹੋਣਾ ਚਾਹੁੰਦਾ ਆ ਸ਼ਹਿਰ 'ਚ ਉਹ ਸਾਰਾ ਪਹਿਲਾਂ ਪਲੈਨਿੰਗ ਕਮਿਸ਼ਨ ਬੋਰਡ ਦੇ ਮੋਰੇ ਜਾਂਦੇ ਆ ਉਹਨਾਂ ਦੀ ਰეკਮੈਂਡੇਸ਼ਨ ਲੈਣ ਲਈ. ਜੀ. ਐਂਡ ਉਹ ਅਪੁਆਇੰਟਡ ਆ ਬਾਏ ਕਾਉਂਸਲ ਮੈਂਬਰ ਐਂਡ ਮੇਅਰ. ਉਹ ਐਕਚੁਅਲੀ ਦੇ ਆਰ ਨਾਟ ਇਲੈਕਟਡ. So they're just public members. Ji. So ਉਹਨੇ ਮੈਨੂੰ ਕਿਹਾ ਕਿ you should apply for this. So ਮੈਂ apply ਕੀਤਾ and ਮੈਨੂੰ ਚੇਤਾ ਜਦੋਂ ਮੈਂ ਗਿਆ ਸੀ ਉਦੋਂ ਕਾਉਂਸਲ ਦੇ ਮੋਰੇ ਉਹਨਾਂ ਨੇ ਸਾਡੀ ਇੰਟਰਵਿਊ ਲੈਣੀ ਸੀ ਸਾਰਿਆਂ ਦੀ ਲਾਈਵ and
ਮੈਨੂੰ ਹੈ ਨਾ ਬਾਕੀ ਕਈ ਉੱਥੇ ਸਾਰੇ ਬਜ਼ੁਰਗ ਬਹੁਤ ਜਣੇ ਅਪਲਾਈ ਕੀਤੇ, 4-5 ਜਣਿਆਂ ਨੇ ਅਪਲਾਈ ਕੀਤਾ ਉਦੋਂ ਜੀ ਤਾਂ ਮੈਨੂੰ ਸੱਦ ਲਿਆ ਉੱਪਰ ਤਾਂ ਕਹਿੰਦੇ ਕਿ ਯੂ نو ਵਾਈ ਡੂ ਯੂ ਵਾਂਟ ਟੂ ਬੀ ਅ ਪਲੈਨਿੰਗ ਕਮਿਸ਼ਨਰ ਐਂਡ ਉਸ ਪਹਿਲਾਂ ਪੜ੍ਹ ਕੇ ਗਏ ਸੀਗੇ ਯਾ ਨਹੀਂ ਮੈਂ ਉਦੋਂ ਹੋਮਵਰਕ ਪੂਰਾ ਕਰਕੇ ਗਿਆ ਸੀ ਕਿ ਮੈਨੂੰ ਪਤਾ ਸੀ ਕਿ ਹਾਂ ਮੈਂ ਕਿ ਯੂ نو ਦੇਰਸ ਬਹੁਤ ਕੁਛ ਬਣਦਾ ਹੈ ਸ਼ਹਿਰ ਦੇ ਵਿੱਚ ਪਰ ਆਪਣੇ ਕੋਲ ਡਾਈਵਰਸਿਟੀ ਨਹੀਂ ਹੈਗੀ ਹੈ ਸ਼ਹਿਰ ਦੇ ਵਿੱਚ ਐਂਡ ਵੀ ਨੀਡ ਡਾਈਵਰਸਿਟੀ ਐਂਡ ਮੈਂ ਕਹਿ ਇੱਕ ਗੱਲ ਇਹ ਵੀ ਹੈ ਕਿ ਤੁਹਾਡੇ ਜਿਹੜੇ ਪਲੈਨਿੰਗ ਕਮਿਸ਼ਨਰ ਸਾਰੇ ਬਹੁਤ ਚਿਰਦੇ ਆ ਐਂਡ ਦੇ ਆਰ ਮਚ 올ਡਰ ਤੇ ਮੈਂ ਕਿ ਮੈਂ ਇੱਕ ਮਿਲੇਨੀਅਲ ਆ ਤਾਂ ਮੈਂ ਕਿ ਇੱਕ ਮਿਲੇਨੀਅਲ ਹੋ ਕੇ ਮੈਂ ਸੋਚ ਰਿਹਾ ਕਿ ਮੈਂ ਹੈ ਨਾ ਤੁਹਾਡੇ ਜਿਹੜੇ ਪੁਰਾਣੇ 올ਡਰ ਲੋਕ ਆ ਤਾਂ ਯੰਗਰ ਲੋਕ ਆ ਉਹਨਾਂ ਦਾ ਮੈਂ ਬ੍ਰਿਜ ਬਣ ਸਕਦਾ ਹਾਂ ਐਂਡ ਆਈ ਕੈਨ ਫਿਲ ਦੈਟ ਗੈਪ ਐਂਡ ਉਹ ਗੱਲ ਉਹਨਾਂ ਨੂੰ ਬਹੁਤ ਬੈਠੀ ਤਾਂ ਵਹੀ ਬੰਦਾ ਠੀਕ ਹੈ ਉਹਨਾਂ ਨੇ ਮੇਰੇ ਲਈ ਪਲੈਨਿੰਗ ਕਮਿਸ਼ਨ ਨੂੰ ਚੁਣ ਲਿਆ ਬਾਕੀਆਂ ਚੋਂ ਐਂਡ ਸੋ ਐਟ ਦੈਟ ਟਾਈਮ ਆਈ ਗਾਟ ਅਪਾਇੰਟਡ ਟੂ ਪਲੈਨਿੰਗ ਕਮਿਸ਼ਨ ਮੈਂ ਸਭ ਤੋਂ ਯੰਗੈਸਟ ਪਲੈਨਿੰਗ ਕਮਿਸ਼ਨਰ ਸੀ ਉਸ ਟਾਈਮ ਦੇ ਵਿੱਚ ਐਂਡ ਫਰਸਟ ਇੰਡੀਅਨ ਫਰਸਟ ਪੰਜਾਬੀ ਸੋ ਹੁਣ ਕਾਉਂਸਲ ਬਿਲਕੁਲ ਮੈਂ ਉਹੀ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਜਰਨੀ ਸ਼ੁਰੂ ਹੋਈ ਪਲੈਨਿੰਗ ਕਮਿਸ਼ਨ ਤੋਂ ਜਿਵੇਂ ਦੱਸ ਰਹੇ ਨੇ ਕਿ ਯੰਗੈਸਟ ਪਲੈਨਿੰਗ ਕਮਿਸ਼ਨਰ ਸੀਗੇ ਉਸ ਤੋਂ ਬਾਅਦ ਕਾਉਂਸਲਮੈਨ ਬਣੇ ਯੰਗੈਸਟ ਕਾਉਂਸਲਮੈਨ ਉਸ ਤੋਂ ਬਾਅਦ ਵਾਈਸ ਮੇਅਰ ਬਣੇ ਯੰਗੈਸਟ ਵਾਈਸ ਮੇਅਰ ਔਰ ਅੱਜ ਮੇਅਰ ਦੀ ਕੁਰਸੀ ਤੇ ਨੇ ਮੈਂਟਿਕਾ ਦੇ ਯੰਗੈਸਟ ਮੇਅਰ ਦੀ ਕੁਰਸੀ ਤੇ ਬੈਠੇ ਹੋ ਤੁਸੀਂ ਸੋ ਮੇਅਰ ਦੀ ਹੁਣ ਗੱਲ ਕਰੀਏ ਕਿਉਂਕਿ ਅੱਜ ਦੀ ਅਸੀਂ ਗੱਲ ਕਰਾਂਗੇ ਇਹ ਤਾਂ ਤੁਹਾਡੇ ਪਾਸ ਦੀ ਗੱਲ ਰਹੀ ਲੇਕਿਨ ਮੈਂ ਚਾਹਾਂਗਾ ਹੁਣ ਅਸੀਂ ਅੱਜ ਦੀ ਗੱਲ ਕਰੀਏ ਜਦੋਂ ਇੱਕ ਸ਼ਖਸ ਜਿਹੜਾ ਹੈ ਮੇਅਰ ਦੀ ਕੁਰਸੀ ਤੇ ਬੈਠਦਾ ਹੈ ਟੌਪ ਪੋਜੀਸ਼ਨ ਤੇ ਇਸ ਸਮੇਂ ਤੁਸੀਂ ਬੈਠੇ ਹੋ ਕਿਸ ਤਰ੍ਹਾਂ ਦੀਆਂ ਚੁਣੌਤੀਆਂ ਦਰਪੇਸ਼ ਨੇ ਤੁਹਾਡੇ ਸਾਹਮਣੇ ਕਿਉਂਕਿ ਤੁਸੀਂ ਸਿਰਫ ਇੱਕ ਕਮਿਊਨਿਟੀ ਨੂੰ ਰਿਪਰੈਜ਼ੈਂਟ ਨਹੀਂ ਕਰ ਰਹੇ ਤੁਸੀਂ ਇੱਕ ਪੂਰੇ ਸ਼ਹਿਰ ਨੂੰ ਰਿਪਰੈਜ਼ੈਂਟ ਕਰ ਰਹੇ ਹੋ ਔਰ ਉਹਨਾਂ ਦੀਆਂ ਦੁੱਖ ਤਕਲੀਫਾਂ ਸੁਣਨਾ ਸ਼ਹਿਰ ਦੀ ਡਿਵੈਲਪਮੈਂਟ ਕਰਨਾ ਆਪਣੇ ਆਪ 'ਚ ਇੱਕ ਬਹੁਤ ਵੱਡਾ ਕੰਮ ਹੈ ਆਪਣੇ ਆਪ ਤੋਂ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਕਿ ਅੱਜ ਮੈਂ ਇਸ ਸੀਟ ਤੇ ਬੈਠ ਕੇ ਇਹ ਕੰਮ ਕਰ ਰਿਹਾ ਹਾਂਜੀ ਸੋ ਯੈਸ you know with power comes big responsibilities yes, right ਬਿਲਕੁਲ so definitely ਇੱਕ ਖਾਸੀਅਤ ਇਹ ਵੀ ਚੇਂਜ ਹੋ ਗਈ ਹੈ ਕਿ ਸਾਡੇ ਮੰਟਿਕਾ ਸ਼ਹਿਰ ਦੇ ਵਿੱਚ 4 ਕਾਉਂਸਲ ਮੈਂਬਰ ਆ ਇੱਕ ਮੇਅਰ ਆ ਜਿਹੜੇ ਕਾਉਂਸਲ ਮੈਂਬਰ ਆ ਉਹਨਾਂ ਦੇ ਡਿਸਟ੍ਰਿਕਟ ਬਣਾਏ ਗਏ ਆਲਰੇਡੀ ਸ਼ਹਿਰ ਦੇ ਵਿੱਚ ਸੋ ਓਨਲੀ ਉਹ ਇੱਕ ਡਿਸਟ੍ਰਿਕਟ ਨੂੰ ਰਿਪਰੈਜ਼ੈਂਟ ਕਰਦੇ ਆ ਸ਼ਹਿਰ ਦੇ ਵਿੱਚ ਸੋ ਅਬਾਊਟ 20,000 ਲੋਕ ਠੀਕ ਹੈ ਮੇਅਰ ਇੱਕ ਓਨਲੀ ਸੀਟ ਹੈ ਸ਼ਹਿਰ ਦੇ ਵਿੱਚ ਜਿਹੜੀ ਸਾਰੀ ਸਿਟੀ ਵਾਈਡ ਆ ਬਿਲਕੁਲ ਠੀਕ ਹੈ ਸੋ ਆਈ ਐਮ ਦੀ ਓਨਲੀ ਵਨ that represents everyone in this community so ਤੁਹਾਡੀ ਜਿਹੜੀ ਗੱਲ ਸੀ ਉਹ ਤੁਸੀਂ ਸਹੀ ਕਹੀ ਸੀਗੇ you represent everyone ਬਿਲਕੁਲ ਹੈ ਨਾ so yes with that comes a lot of responsibilities ਵਧੀਆ ਗੱਲ ਤੇ ਇਹ ਹੋਈ ਹੈ ਕਿ I've already been on the council so I have experience right ਪਰ ਹੁਣ ਥੋੜੀਆਂ ਚੀਜ਼ਾਂ ਅਸੀਂ ਇਹ ਟ੍ਰਾਂਜੀਸ਼ਨ ਲਿਆ ਰਹੇ ਹਾਂ ਕਿ because ਬਹੁਤ ਚੀਜ਼ਾਂ ਹੋਈ ਗਈਆਂ ਉਸ ਟਾਈਪ ਤੇ because that's how they used to do it ਸਾਡੀ council ਵੀ ਜਿਹੜੀ ਸੀ they were a lot older people and so they were kind of stuck in their ways ਸੋ ਹੁਣ ਉਹੀ ਚੇਂਜਸ ਮੈਂ ਲੈ ਕੇ ਆ ਰਿਹਾ ਅਸੀਂ ਸਟਾਫ ਦੇ ਵਿੱਚ ਚੇਂਜਸ ਕਰ ਰਹੇ ਹਾਂ ਥੋੜੇ ਯੰਗਰ ਫੋਕਸ ਲੈ ਕੇ ਆ ਰਹੇ ਹਾਂ ਕਾਉਂਸਲ ਵੀ ਮੇਰੀ ਆਰ ਮੋਰ ਇਨਟੂ ਇਟ ਬਿਗੇਸਟ ਥਿੰਗ ਦੈਟ ਮੇਰਾ ਡਿਫਰੈਂਸ ਇਹ ਆ ਕਿ ਆਈ ਹੈਵ ਅ ਬਿਗ ਸੋਸ਼ਲ ਮੀਡੀਆ ਪ੍ਰੈਜ਼ੈਂਸ ਜੀ ਮੈਂ ਸ਼ੁਰੂ ਤੋਂ ਇਹੀ ਕੀਤਾ ਸੀ ਮੈਨੂੰ ਚੇਤਾ ਮੈਂ ਤੁਹਾਨੂੰ ਦੱਸ ਰਿਹਾ ਸੀ ਨਾ ਕਿ ਮੈਨੂੰ ਆਪ ਨੂੰ ਪਤਾ ਨਹੀਂ ਸੀ ਸਿਟੀ ਕਾਉਂਸਲ ਜਾਂ ਮੇਅਰ ਕੀ ਹੁੰਦੀ ਆ ਮੈਂ ਜਦੋਂ ਪਹਿਲੀ ਵਾਰੀ ਰਨ ਕੀਤਾ ਸੀ ਕਾਉਂਸਲ ਲਈ ਉਦੋਂ ਮੈਂ ਕੁੰਡੇ ਖਜਾਏ ਖੜਕਾਏ ਲੋਕਾਂ ਦੇ ਨਾ ਤਾਂ ਉਹਨਾਂ ਨੂੰ ਕਿਹਾ ਕਿ ਮੇਰੀ ਵੋਟ ਪਾਇਓ ਤਾਂ ਲੋਕੀ ਮੈਨੂੰ ਇਹੀ ਪੁੱਛਦੇ ਗੋਰੇ ਲੋਕ ਜਿਹੜੇ ਕਾਫੀ ਚਿਰ ਇੱਥੇ ਰਹਿੰਦੇ ਆ ਕਿ ਮੇਅਰ ਕੌਣ ਆ ਕਾਉਂਸਲ ਮੈਂਬਰ ਕੌਣ ਆ ਉਹ ਕੀ ਹੁੰਦੇ ਆ ਮੈਨੂੰ ਫਿਰ ਉੱਥੇ ਪਤਾ ਲੱਗ ਗਿਆ ਕਿ ਮੈਨੂੰ ਨਹੀਂ ਇਕੱਲਾ ਪਤਾ ਬਾਕੀ ਸਾਰਿਆਂ ਨੂੰ ਨਹੀਂ ਪਤਾ ਬਾਕੀਆਂ ਨੂੰ ਵੀ ਨਹੀਂ ਪਤਾ ਸੋ ਮੈਨੂੰ ਇਹੀ ਸੀ ਕਿ ਜੇ ਮੈਂ ਕਦੀ ਬਣ ਗਿਆ ਨਾ ਮੇਰੀ ਕੋਸ਼ਿਸ਼ ਹੋਊਗੀ ਹਰੇਕ ਨੂੰ ਗੈਰੀ ਸਿੰਘ ਦੇ ਬਾਰੇ ਪਤਾ ਹੋਊਗਾ ਕਿ ਕੌਣ ਆ ਉਹ ਮੈਂ ਚੀਜ਼ਾਂ ਜਿਹੜੀਆਂ ਸੋਸ਼ਲ ਮੀਡੀਆ ਦੇ ਥਰੂ ਕੀਤੀਆਂ ਜੀ ਮੇਰੇ ਤੋਂ ਪਹਿਲਾਂ ਕੋਈ ਸੋਸ਼ਲ ਮੀਡੀਆ ਨਹੀਂ ਹੁੰਦਾ ਸੀ ਇਸ ਸ਼ਹਿਰ ਦੇ ਵਿੱਚ ਐਂਡ ਕੋਈ ਪੋਲੀਟੀਸ਼ੀਅਨ ਸੋਸ਼ਲ ਮੀਡੀਆ ਤੇ ਨਹੀਂ ਹੁੰਦਾ ਸੀ ਓਕੇ ਆਈ ਸਟਾਰਟਡ ਦੈਟ ਟ੍ਰੈਂਡ ਹੁਣ ਸੋਸ਼ਲ ਮੀਡੀਆ ਦੀ ਸਿਚੁਏਸ਼ਨ ਇਹ ਹੋਈ ਸੀ ਕਿ ਮੈਂ ਕੱਲੀ ਚੀਜ਼ ਜਿਹੜੀ ਅਸੀਂ ਵੋਟ ਪਾਉਣੇ ਜਾਂ ਚੀਜ਼ਾਂ ਕਰ ਰਹੇ ਹਾਂ ਸ਼ਹਿਰ ਦੇ ਵਿੱਚ ਮੈਂ ਉਹ ਆ ਕੇ ਬਾਅਦ ਚ ਸੋਸ਼ਲ ਮੀਡੀਆ ਦੱਸਦਾ ਸੀ ਲੋਕਾਂ ਨੂੰ ਐਂਡ ਦੇ ਫੈਲਟ ਕਨੈਕਸ਼ਨ ਵਿਦ ਗਵਰਨਮੈਂਟ ਜੀ ਉਹੀ ਮੇਰਾ ਗੋਲ ਸੀ ਸੋ ਉਹੀ ਚੀਜ਼ਾਂ ਹੁਣ ਵੀ ਮੈਂ ਕਰ ਰਿਹਾ ਹਾਂ ਕਿ ਕੱਲ ਨੂੰ ਮੈਨੂੰ ਇਹ ਨਾ ਕੋਈ ਕਵੇ ਕਿ ਮੈਨੂੰ ਪਤਾ ਨਹੀਂ ਸੀ ਆਹ ਚੀਜ਼ ਹੋਣੀ ਆ ਰਾਈਟ ਸੋ ਵਿਦ ਦੈਟ ਤੁਸੀਂ ਦੇਖ ਰਹੇ ਮੰਟਿਕਾ ਬਹੁਤ ਡਿਵੈਲਪ ਹੋ ਰਿਹਾ ਵੀ ਆਰ ਵਨ ਆਫ ਦ ਟਾਪ 10 ਫਾਸਟੈਸਟ ਗਰੋਇੰਗ ਸਿਟੀਜ਼ in California ਕੁਝ ਐਸੇ ਕੰਮ ਦੱਸ ਸਕਦੇ ਹੋ ਜੋ ਮੇਅਰ ਬਣਨ ਤੋਂ ਬਾਅਦ ਤੁਸੀਂ ਕੀਤੇ ਨੇ ਸਭ ਤੋਂ ਪਹਿਲਾਂ ਬਿਲਕੁਲ ਸੋ ਪਹਿਲੀ ਗੱਲ ਜਿਹੜੀ ਇਹ ਸੀ ਅਨਫੋਰਚੂਨਟਲੀ they're not good things ਜੇ ਆਪਣੇ ਲੋਕ ਜੇ ਸੋਚੂਗੇ ਹੁਣ ਥੋੜੀਆਂ ਆਪਣੀਆਂ ਜਿਹੜੀਆਂ ਫੀਸ ਆ ਉਹ ਅਸੀਂ ਐਕਚੁਅਲੀ increase ਕਰ ਰਹੇ ਹਾਂ ਸੋ ਹੁਣ ਜਿੱਦਾਂ ਤੁਹਾਡੀ ਗਾਰਬੇਜ ਫੀਸ ਵਾਟਰ ਫੀਸ ਸੂਅਰ ਫੀਸ ਹੁਣ ਉਹਦੇ ਵਿੱਚ ਤੁਸੀਂ ਕਹੋਗੇ ਇਹ ਕੋਈ ਕੰਮ ਵਧੀਆ ਕੰਮ ਹੈ ਤੁਸੀਂ ਸਾਡੇ ਨੋਟਾਂ ਦੇ ਖਰਚੇ ਵੱਧ ਰਹੇ ਰੇਟ ਘਟਾਤੇ ਰਾਈਟ
ਪਰ ਹੁਣ ਗੱਲ ਤੁਸੀਂ ਇਹ ਵੀ ਦੇਖੋ, ਜਿਹੜੀ ਸਿਟੀ ਹੈ ਇੱਕ ਜਿਹੜੀ, ਉਹ ਕਿੱਦਾਂ ਸਰਵਾਈਵ ਕਰੂਗੀ ਜੇ ਜਿਹੜੇ ਰੇਟ ਜਿਹੜੇ ਆ ਉਹ 10-15 ਸਾਲ ਸੇਮ ਹੋ ਗਏ ਆ, ਤਾਂ ਉਧਰ ਐਕਸਪੈਂਸਸ ਜਿਹੜੇ ਹਰੇਕ ਸਾਲ ਵਧ ਰਹੇ ਆ। ਰਾਈਟ। ਇਵੈਂਚੁਅਲੀ ਕੀ ਕੀਤਾ, ਇਹ ਕਾਉਂਸਲ ਮੈਂਬਰ ਜਿਹੜੇ ਪਾਸ ਸੀ, ਦੇ ਜਸਟ ਕਿਕਡ ਇਟ ਡਾਊਨ ਦ ਰੋਡ, ਰਾਈਟ, ਐਂਡ ਨੋਬਡੀ ਵਾਂਟ ਟੂ ਟੇਕ ਇਟ ਔਨ। ਸੋ ਅਸੀਂ ਹੁਣ ਆਲਰੇਡੀ ਉਹ ਇਨੀਸ਼ੀਏਟ ਕਰਤਾ ਆ, ਅਸੀਂ ਸ਼ੁਰੂ ਕਰਤੀ ਪ੍ਰੋਸੈਸ ਕਿ ਮਾਰਕੀਟ ਦੇ ਮੁਤਾਬਿਕ ਆ ਚੱਲ ਰਹੇ ਆ। ਸਾਡੇ ਰੇਟ ਇੰਨੇ ਲੋ ਆ ਇਸ ਵੇਲੇ ਸ਼ਹਿਰ ਦੇ ਵਿੱਚ, ਵੀ ਆਰ ਆਲਮੋਸਟ ਹਾਫ ਪ੍ਰਾਈਸ ਕੰਪੇਅਰ ਟੂ ਆਰ ਸਰਾਊਂਡਿੰਗ ਕਮਿਊਨਿਟੀਜ਼। ਓਕੇ। ਸੋ ਜੇ ਅਸੀਂ ਰੇਜ਼ ਰੇਟ ਕਰ ਰਹੇ ਵੀ ਆ, ਹਲੇ ਵੀ ਲੋਅਰ ਆ ਦੈਨ ਆਲ ਆਫ ਆਰ ਸਰਾਊਂਡਿੰਗ ਕਮਿਊਨਿਟੀਜ਼। ਪਰ ਜਦੋਂ ਤੁਸੀਂ ਕੋਈ ਵੀ ਕਿਸੇ ਚੀਜ਼ ਦੀ ਕੀਮਤਾਂ ਵਧਾਉਂਦੇ ਹੋ, ਤੁਹਾਡੇ ਦੋਸਤ ਘੱਟ ਦੁਸ਼ਮਣ ਜ਼ਿਆਦਾ ਬਣਦੇ ਨੇ, ਓਪੋਜੀਸ਼ਨ ਵਾਲੇ ਜ਼ਿਆਦਾ ਤੁਹਾਡੇ ਤੇ ਅਟੈਕ ਕਰਦੇ ਨੇ। ਹੋ ਰਿਹਾ ਹੈ? ਬਟ ਨਹੀਂ, ਇਹ 'ਚ ਨਹੀਂ ਹੋ ਰਿਹਾ, ਬਿਕਾਜ਼ ਉਹੀ ਗੱਲ ਮੈਂ ਤੁਹਾਨੂੰ ਦੱਸਿਆ ਨਾ ਕਿ ਜਿੱਦਾਂ ਕਿ ਆਈ ਐਮ ਵੈਰੀ ਟ੍ਰਾਂਸਪੇਰੈਂਟ ਅਪ ਫਰੰਟ ਵਿਦ ਪੀਪਲ। ਜੀ। ਸੋ ਉਹਨਾਂ ਨੂੰ ਗੱਲ ਸਮਝ ਆ ਰਹੀ ਹੈ ਕਿ ਆ ਕੇ ਇਹ ਸਭ ਕੁਝ ਹੋ ਗਿਆ। ਫਾਈਨੈਂਸ਼ੀਅਲੀ ਅਸੀਂ ਆਪਣੀਆਂ ਕਿਤਾਬਾਂ ਖੋਲੀਆਂ ਹੋਈਆਂ ਲੋਕਾਂ ਨੂੰ, ਅਸੀਂ ਦੱਸ ਰਹੇ ਹਾਂ ਉਹਨਾਂ ਨੂੰ ਕਿ ਦੇਖੋ ਆ ਇੰਨੇ ਸਾਡੇ ਕੋਲ ਪੈਸੇ ਆ, ਇੰਨੇ ਆ ਰਹੇ ਆ ਖਰਚੇ ਆ, ਰਾਈਟ, ਤੁਸੀਂ ਦੱਸੋ ਕਿ ਕਿੱਦਾਂ ਚੱਲੂਗਾ ਇੱਦਾਂ। ਸੋ ਐਕਸਪਲੇਨੇਸ਼ਨ ਅਪਫਰੰਟ ਦੇ ਰਹੇ, ਇਹ ਨਹੀਂ ਕਿ ਵਧਾ ਕੇ ਬਾਅਦ ਚੋਂ ਦੱਸਣ ਦੇ ਲੋਕਾਂ ਨੂੰ ਕਿ ਲੋੜ ਸੀ ਸਾਨੂੰ ਇਹਦੀ। ਪਹਿਲਾਂ ਰੀਜ਼ਨ ਦੱਸਿਆ ਜਾ ਰਿਹਾ ਕਿ ਅਸੀਂ ਵਧਾ ਰਹੇ ਹਾਂ, ਕਿਉਂ ਹੈ? ਯੈਸ, ਇਹਦੇ ਪਿੱਛੇ ਕਾਰਨ ਕੀ ਹੈ? ਕਰੈਕਟ। ਸੋ ਉਹੀ ਉਹ ਟ੍ਰਾਂਸਪੇਰੈਂਸੀ ਜਿਹੜੀ, ਦੈਟਸ ਮਾਈ ਬਿਗੇਸਟ ਕੀ ਫੈਕਟਰ ਇਨ ਐਵਰੀਥਿੰਗ ਆਈ ਡੂ। ਓਕੇ। ਸੋ ਇੱਕ ਤਾਂ ਇਹ ਚੀਜ਼ਾਂ ਥੋੜ੍ਹੀਆਂ ਚੱਲ ਰਹੀਆਂ। ਦੂਸਰੀ ਜਿਹੜੀ ਟ੍ਰਾਂਜੀਸ਼ਨ ਕਰ ਰਹੇ ਹਾਂ, ਅਸੀਂ ਆਲਰੇਡੀ ਕਰ ਚੁੱਕੇ ਹਾਂ ਕਿ ਡਿਵੈਲਪਮੈਂਟਸ ਜਿਹੜੀਆਂ ਹੋ ਰਹੀਆਂ ਸ਼ਹਿਰ ਦੇ ਵਿੱਚ, ਉਹਨਾਂ ਦੀਆਂ ਫੀਸ ਜਿਹੜੀਆਂ ਸੀ ਉਹ ਅਪ ਟੂ ਪਾਰ ਨਹੀਂ ਸੀ। ਮਤਲਬ ਕਿ ਲਾਰਜ ਟਾਈਮਸ ਕੇ ਡਿਵੈਲਪਮੈਂਟ ਫੀਸ ਜਿਹੜੀਆਂ ਉਹ ਘੱਟ ਸੀ, ਤਾਂ ਖਰਚੇ ਜਿਹੜੇ ਉਹ ਲਿਆ ਕੇ ਆ ਰਹੇ ਸੀ। ਬਿਕਾਜ਼ ਜੇ ਹੁਣ 1000 ਘਰ ਹੋਰ ਬਣ ਰਿਹਾ, ਉਹਦੇ ਨਾਲ ਸਾਨੂੰ ਪੁਲਿਸ ਵੀ ਚਾਹੀਦੀ ਆ, ਫਾਇਰ ਡਿਪਾਰਟਮੈਂਟ ਵੀ ਚਾਹੀਦਾ ਆ, ਡੈਫੀਨਿਟਲੀ। ਸੋ ਅਸੀਂ ਹੁਣ ਉਹ ਡਿਵੈਲਪਮੈਂਟਾਂ ਨੂੰ ਅਪਫਰੰਟ ਫੀਸ ਚਾਰਜ ਕਰ ਰਹੇ ਹਾਂ ਕਿ ਜਿੱਥੇ ਉਹਨਾਂ ਨੇ ਸਾਨੂੰ ਫਾਇਰ ਡਿਪਾਰਟਮੈਂਟ ਲਈ ਪੈਸੇ ਹੋਗੇ, ਪੁਲਿਸ ਅਫਸਰਾਂ ਲਈ ਪੈਸੇ ਹੋ, ਪਲੱਸ ਸੜਕਾਂ ਲਈ ਪੈਸੇ ਰੱਖੂਗੇ। ਮਤਲਬ ਕਿ ਅੱਜ ਉਹ ਸੜਕਾਂ ਨਵੀਆਂ ਹੈ, ਪਰ ਅਗਲੇ 10 ਸਾਲਾਂ ਨੂੰ ਜਦੋਂ ਪੁਰਾਣੀਆਂ ਹੋ ਗਈਆਂ, ਸਾਡੇ ਕੋਲ ਪੈਸੇ ਹੋਗੇ ਉਹ ਸੜਕਾਂ ਬਣਾਉਣ ਲਈ, ਰੈਨੋਵੇਸ਼ਨ ਲਈ ਵੀ ਜ਼ਰੂਰੀ ਹੈ। ਯੈਸ। ਸੋ ਉਹ ਜਿਹੜੀ ਹੈ ਮੇਨਟੇਨੈਂਸ ਹੈ ਜਿਹੜੀ ਨਾ, ਉਹ ਆਪਾਂ ਯੂਜਲੀ ਚੇਤਾ ਭੁੱਲ ਜਾਂਦਾ ਆ, ਤਾਂ ਉਹ ਵੀ ਅਸੀਂ ਅਪਫਰੰਟ ਹੁਣ ਕਲੈਕਸ਼ਨ ਸ਼ੁਰੂ ਕਰਤੇ ਆ। ਹੋਰ ਬਿਗੇਸਟ ਇਸ਼ੂ ਜਿਹੜੀ ਸਾਡੇ ਸ਼ਹਿਰ ਦੇ ਵਿੱਚ ਹੈ ਕਿ ਇਹ ਸ਼ਹਿਰ ਜਿਹੜਾ ਆ ਬਹੁਤ ਰੈਜ਼ੀਡੈਂਸ਼ਲੀ ਗਰੋ ਕਰ ਰਿਹਾ ਹੈ। ਜੀ। 20 years we've been building a lot of houses। ਇੱਕ ਚੀਜ਼ ਜਿਹੜੀ ਲੋਕਾਂ ਸਾਰਿਆਂ ਨੂੰ ਬਹੁਤ ਨੂੰ ਨਹੀਂ ਇਹ ਪਤਾ ਕਿ ਜਦੋਂ ਪ੍ਰੋਪਰਟੀ ਕੋਈ ਵੀ ਸ਼ਹਿਰ ਦੇ ਵਿੱਚ ਐਨੈਕਸ ਹੁੰਦੀ ਹੈ, ਸ਼ਹਿਰ ਦੇ ਵਿੱਚ ਕਾਉਂਟੀ ਦੇ ਨਾਲ ਹੁੰਦਾ ਆ ਟੈਕਸ ਸ਼ੇਅਰਿੰਗ ਸਪਲਿਟ। ਜੀ। ਸੋ ਪ੍ਰੋਪਰਟੀ ਟੈਕਸ ਦਾ। ਜੀ। ਸਾਡੇ ਸ਼ਹਿਰ ਦਾ ਟੈਕਸ ਸ਼ੇਅਰਿੰਗ ਸਪਲਿਟ ਜਿਹੜਾ 80-20 ਆ। ਓਹ ਓਕੇ। 80% ਜਿਹੜਾ ਤੁਹਾਡਾ ਪ੍ਰੋਪਰਟੀ ਟੈਕਸ ਆ ਕਾਉਂਟੀ ਨੂੰ ਜਾਂਦਾ, 20% ਸਿਰਫ ਸ਼ਹਿਰ ਨੂੰ ਆਉਂਦਾ। ਬਹੁਤ ਲੋਕਾਂ ਨੂੰ ਇਹ ਪਤਾ ਨਹੀਂ ਹੈਗਾ, ਬਿਕਾਜ਼ ਮੈਨੂੰ ਬਹੁਤ ਵਾਰੀ ਲੋਕ ਕਹਿੰਦੇ ਆ ਕਿ ਜੀ ਮੈਂ ਆਪਣੇ ਟੈਕਸਸ ਦਿੰਦਾ ਆ, ਤਾਂ ਤੁਹਾਡੇ ਪੈਸੇ ਕਿੱਥੇ ਜਾਂਦੇ ਆ? ਰਾਈਟ। ਸੋ ਹੁਣ ਤੁਸੀਂ ਇਹ ਆਮ ਹੀ ਸੋਚੋ ਕਿ ਜੇ ਆਮ ਘਰ ਦਾ ਪ੍ਰੋਪਰਟੀ ਟੈਕਸ ਤੁਹਾਡਾ $5000 ਆ, ਜਦੋਂ ਸਟੇਟ ਸਕੂਲ ਸਾਰੇ ਆਪਣੇ ਲੈ ਲੈਂਦੇ ਆ, ਜਿਹੜਾ ਬਚਦਾ ਉਹ 'ਚੋਂ 80% ਕਾਉਂਟੀ ਨੂੰ ਜਾ ਰਿਹਾ, ਤੇ 20% ਸਿਟੀ ਨੂੰ ਆ ਰਿਹਾ ਸਿਰਫ। ਔਨ ਅ ਟਿਪੀਕਲ ਹਾਊਸ ਇਜ਼ $500 a year। ਉਹ $500 'ਚ ਮੈਂ ਤੁਹਾਨੂੰ ਪੁਲਿਸ ਵੀ ਦੇਣੀ ਆ, ਫਾਇਰ ਵੀ ਦੇਣੀ ਆ, ਤੁਹਾਨੂੰ ਸਾਰੀਆਂ ਅਮੈਨਿਟੀਜ਼ ਭਰਾ ਕੇ ਦੇਣੀਆਂ। ਇਟਸ ਨਾਟ ਵਰਥ ਇਟ ਔਨ ਦ ਬੁੱਕਸ। ਸੋ ਹੁਣ ਅਸੀਂ ਕੀ ਕਰ ਰਹੇ ਹਾਂ, ਮੈਂ ਐਕਚੁਅਲੀ ਕਾਉਂਟੀ ਦੇ ਮੋਰੇ ਇਨੀਸ਼ੀਏਟਿਵ ਰੱਖਿਆ ਹੈ ਕਿ ਸਾਡੀ ਜਿਹੜੀ ਟੈਕਸ ਸ਼ੇਅਰਿੰਗ ਸਪਲਿਟ ਹੈ ਉਹ ਚੇਂਜ ਕਰੋ। ਓਕੇ। ਜਿਹੜੇ ਅਕਾਊਂਟਸ ਨੇ ਕੀ ਇਸ ਸਮੇਂ ਸਰਪਲਸ ਵਿੱਚ ਨੇ? ਅਕਾਊਂਟ ਸਰਪਲਸ 'ਚ ਡੈਫੀਨਿਟਲੀ, ਪਰ ਉਹ ਸਰਪਲਸ ਇਸ ਲਈ 'ਚ ਆ ਬਿਕਾਜ਼ ਮਟੀਕਾ ਡਿਵੈਲਪ ਹੋ ਰਿਹਾ ਹੈ। ਸੋ ਅਗਲੀ ਡਿਵੈਲਪਮੈਂਟ ਫੀਸ ਆ ਕੇ ਉਹਨੂੰ ਸਰਪਲਸ 'ਚ ਲੈ ਆਉਂਦੀ ਆ। ਜੇ ਕੱਲ੍ਹ ਨੂੰ ਡਿਵੈਲਪਮੈਂਟ ਬੰਦ ਹੋ ਜਾਵੇ, ਮਟੀਕਾ ਵਿਲ ਬੀ ਇਨ ਟਰਬਲ। Okay. So that's why I'm trying to make it where it's not in trouble anymore. If problem ਇਹੀ ਹੈ ਕਿ mostly county ਸਾਰੀਆਂ ਇਹੀ ਹੈ, ਕੱਲੀ ਮੰਟਿਕਾ ਦੀ ਇਸ਼ੂ ਨਹੀਂ ਹੈਗੀ। ਜਿਹੜੀ ਸੈਂਟਰਲ ਵੈਲੀ ਹੈ ਨਾ, ਇਹ ਡਿਵੈਲਪਿੰਗ ਸਿਟੀਜ਼ ਆ, ਤੇ ਇਹਦੇ ਵਿੱਚ ਇਹਨਾਂ ਦੇ ਲੌਪਸਾਈਡਡ ਆ ਫੀਸ ਸਟਰਕਚਰਸ। ਕੋਈ ਵੀ ਸ਼ਹਿਰ ਹੋਏ, ਡਿਵੈਲਪਮੈਂਟ ਵਿੱਚ 3 ਖਾਸ ਚੀਜ਼ਾਂ ਬਹੁਤ ਅਹਿਮੀਅਤ ਰੱਖਦੀਆਂ ਕਿ ਸ਼ਹਿਰ ਵਿੱਚ ਕ੍ਰਾਈਮ ਨਾ ਹੋਏ, ਸ਼ਹਿਰ ਵਿੱਚ ਗੈਂਗ ਵਾਰ ਨਾ ਹੋਏ, ਔਰ ਸ਼ਹਿਰ ਵਿੱਚ ਕਿਸੇ ਵੀ ਤਰ੍ਹਾਂ ਦੀ ਡਰੱਗ ਜਿਹੜੀ ਹੈਗੀ ਆ ਉਹ ਨਾ ਪਹੁੰਚੇ, ਬੱਚਿਆਂ ਤੱਕ ਨਾ ਪਹੁੰਚੇ। ਇਸ ਨੂੰ ਕੰਟਰੋਲ ਕਰਨ ਦੇ ਲਈ ਕਿਸ ਤਰ੍ਹਾਂ ਦੇ ਐਫਰਟਸ ਹੋ ਰਹੇ ਨੇ? ਡੈਫੀਨਿਟਲੀ। ਸੋ ਹੁਣ ਇਹੀ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦੱਸਿਆ ਸੀ ਕਿ ਹੁਣ ਜਿਹੜੀਆਂ ਅਸੀਂ ਫੀਸ ਚਾਰਜ ਕਰ ਰਹੇ ਹਾਂ, ਜੀ, ਉਹ ਇੱਦਾਂ ਹੈ ਕਿ ਜਿੰਨੀ ਡਿਵੈਲਪਮੈਂਟ ਗਰੋ ਹੋ ਰਹੀ ਹੈ, ਉਹਲੀ ਆਲਰੇਡੀ ਅਪ ਫਰੰਟ ਸਾਡੇ ਕੋਲ ਫਿਰ ਪੈਸੇ ਹੋ ਗਏ ਹੋਰ ਪੁਲਿਸ ਅਫਸਰ ਹਾਇਰ ਕਰਨ ਲਈ, ਡਿਟੈਕਟਿਵ ਯੂਨਿਟਸ। Actually, city of Manteca has one of the lowest crime rates in the Central Valley. And honestly, ਪਿੱਛੇ ਆਪਣੇ ਤੁਹਾਨੂੰ ਪਤਾ ਆਪਣੇ ਰੀਟੇਲ ਕ੍ਰਾਈਮ ਕਾਫੀ ਵੱਧ ਗਿਆ ਸੀ। ਬੇ ਏਰੀਆ 'ਚ ਕਾਫੀ ਵਧਿਆ ਹੋਇਆ, ਜਿੱਥੇ ਸਟੋਰਾਂ ਦੇ ਵਿੱਚ ਵੜ ਕੇ ਵਿੰਡੋਆਂ ਤੋੜ ਕੇ ਜਾਂ ਉੱਦੀ ਸ਼ਰੇਆਮ ਹੀ ਸਮਾਨ ਚੱਕ ਕੇ ਬਾਹਰ ਲੈ ਜਾਂਦੇ ਆ। ਬਿਲਕੁਲ। Manteca was the only city ਜਿਨ੍ਹਾਂ ਨੇ ਰੀਟੇਲ ਕ੍ਰਾਈਮ ਯੂਨਿਟ ਸ਼ੁਰੂ ਕੀਤਾ
ਇੱਥੇ ਐਂਡ ਸੋ ਰਾਈਟ ਆਫ ਅਬਾਊਟ 120 ਜਿੱਥੇ ਕਾਸਕੋ ਏਰੀਆ ਕੋਲ ਜਾਂ ਉਲਟਾ ਨਾ ਜੀ ਉੱਥੇ ਸਾਡੇ 2 ਡਿਟੈਕਟਿਵ 2 ਆਫਿਸਰਸ ਹੈ ਜਿਹੜੇ ਆਰ ਜਸਟ ਫॉर ਬਿਜ਼ਨੈਸਿਸ ਜਿਹੜੇ ਬਿਜ਼ਨਸਿਸ ਲੋਕਲੀ ਹੈ ਸਾਰੇ ਸ਼ਹਿਰ ਦੇ ਵਿੱਚ ਉਹਨਾਂ ਨੂੰ ਕਾਲ ਕਰ ਸਕਦੇ ਆ ਉੱਥੇ ਆ ਗਿਆ ਅਸੀਂ ਬਹੁਤ ਇੰਨੇ ਲੋਕ ਹੁਣ ਫੜ ਚੁੱਕੇ ਹਾਂ ਉੱਥੇ ਆਲਰੇਡੀ ਕਿ ਜਿੱਥੇ ਉਹ ਅੰਦਰ ਜਦੋਂ ਉਹ ਕਰ ਰਹੇ ਹੁੰਦੇ ਉਦੋਂ ਉਹ ਕਾਲ ਕਰ ਦਿੰਦੇ ਜਿੰਨਾ ਘਰੋਂ ਬਾਹਰ ਨਿਕਲਦੇ ਮੋਰੇ ਪੁਲਿਸ ਖੜੀ ਹੁੰਦੀ ਆ ਉਹਨਾਂ ਨੂੰ ਉੱਥੇ ਫੜ ਲੈਂਦੇ ਆ ਹੁਣ ਉਹਦਾ ਫਾਇਦਾ ਕੀ ਸਾਨੂੰ ਹੋ ਰਿਹਾ ਤੁਹਾਨੂੰ ਮੈਂ ਇਹ ਵੀ ਦੱਸ ਰਿਹਾ ਉਹਦਾ ਫਾਇਦਾ ਕੀ ਹੋ ਰਿਹਾ ਕਿ ਬਿਕਾਜ਼ ਓਵਰਆਲ it makes it look like ਕਿ ਜਿਹੜੀ ਸਿਟੀ ਆਫ ਮੰਟਿਕਾ ਹੈ ਬਿਜ਼ਨਸ ਫ੍ਰੈਂਡਲੀ ਕਮਿਊਨਿਟੀ ਆ ਰਾਈਟ ਐਂਡ ਸੇਫ ਆ ਉਹਦਾ ਕਰਕੇ ਇੱਕ ਤਾਂ ਲੋਕ ਤਾਂ ਅੱਗੇ ਹੀ ਚਾਹੁੰਦੇ ਇੱਥੇ ਰਹਿਣਾ ਉਹਨਾਂ ਹੋਰ ਡਿਮਾਂਡ ਵੱਧ ਰਿਹਾ ਪਰ ਹੁਣ ਹੌਲੀ ਹੌਲੀ ਸਾਡਾ ਟ੍ਰਾਂਜੀਸ਼ਨ ਹੋ ਰਿਹਾ ਕਿ ਜਿੱਥੇ ਬਿਜ਼ਨੈਸਿਸ ਜਿਹੜੇ ਆ ਉਹ ਵੀ ਲੋਕੇਟ ਕਰਨਾ ਚਾਹੁੰਦੇ ਆ ਮੰਟਿਕਾ ਸ਼ਹਿਰ 'ਚ ਜੀ ਐਂਡ ਇਹ ਮੇਰਾ ਨੈਕਸਟ ਟ੍ਰਾਂਜੀਸ਼ਨ ਹੈ ਐਕਚੁਅਲੀ ਮੰਟਿਕਾ ਸ਼ਹਿਰ ਲਈ ਕਿ ਮੈਂ ਹੁਣ ਥੋੜ੍ਹਾ ਹੋਮਸ ਨੂੰ ਸਲੋ ਡਾਊਨ ਕਰਨਾ ਚਾਹੁੰਦਾ ਤੇ ਕਮਰਸ਼ੀਅਲ ਬਿਜ਼ਨਸ ਗਰੋਥ ਨੂੰ ਵਧਾਉਣਾ ਚਾਹੁੰਦਾ ਬਿਕਾਜ਼ ਲੌਂਗ ਟਰਮ ਤੇ ਜੇ ਮੰਟਿਕਾ ਸ਼ਹਿਰ ਨੇ ਜਾਂ ਕੋਈ ਵੀ ਸ਼ਹਿਰ ਨੇ ਸਰਵਾਈਵ ਕਰਨਾ ਤੁਹਾਨੂੰ ਰੈਸੀਜੂਅਲ ਇਨਕਮ ਚਾਹੀਦੀ ਆ ਬਿਲਕੁਲ ਉਹ ਆਉਂਦੀ ਆ ਸੇਲਸ ਟੈਕਸ ਤੋਂ ਬਿਕਾਜ਼ ਜਿੰਨੇ ਵੀ ਲੋਕ ਮੂਵ ਹੋਏ ਉਹਨਾਂ ਨੇ ਖਰਚਣਾ ਆ ਸੋ ਕੋਸ਼ਿਸ਼ ਇਹੀ ਚੱਲ ਰਹੀ ਹੈ ਕਿ ਜਿਹੜੇ ਲੋਕ ਆ ਇੱਥੇ ਰਹਿੰਦੇ ਆ ਉਹ ਉਹਨਾਂ ਨੂੰ ਬਾਹਰ ਸ਼ਹਿਰ 'ਚ ਨਾ ਜਾਣਾ ਪਵੇ ਆਪਣੇ ਪੈਸੇ ਖਰਚਣ ਲਈ ਉਹਨਾਂ ਨੂੰ ਚੀਜ਼ਾਂ ਉਹ ਇੱਥੇ ਅਸੀਂ ਲੈ ਕੇ ਆਈਏ ਜਿੰਨਾ ਉਹ ਸਾਰਾ ਕੁਝ ਇੱਥੇ ਸਪੈਂਡ ਕਰ ਸਕੋ ਸੋ ਇੱਕ ਗੋਲ ਇਹੀ ਆ ਉਹ ਚੱਲ ਰਿਹਾ ਆਲਰੇਡੀ ਹੁਣ ਥੋੜ੍ਹਾ ਜਿਹਾ ਤੁਸੀਂ ਦੇਖਿਆ ਹੋਊਗਾ ਆਉਂਦੇ ਹੋਏ ਏਅਰਪੋਰਟ ਤੇ ਗ੍ਰੇਟ ਵੋਲਫ ਲਾਜ ਖੁੱਲ੍ਹਾ ਸਾਡਾ ਜੀ 500 ਰੂਮ ਹੋਟਲ ਰਿਜ਼ੋਰਟ ਆ ਉਹ with indoor water slides okay ਉਹ ਹੁਣ ਦੇਖ ਲਓ ਪਿਛਲੇ ਸਾਲ 5.5 ਲੱਖ ਵਿਜ਼ਿਟਰਸ ਆਏ ਉਹਦੇ ਵਿੱਚ okay just to spend their money here ਉਹਦੇ ਕ੍ਰਾਸ ਸਟਰੀਟ ਅਸੀਂ ਬਣਿਆ ਹੋਇਆ ਸਾਡਾ ਬਿਗ ਲੀਗ ਡ੍ਰੀਮਸ ਉਹ ਹੈਗਾ ਸਾਫਟਬਾਲ ਇਨਫੀਲਡ ਬੇਸਬਾਲ ਸਟੇਡੀਅਮ ਜੀ ਉੱਥੇ 7.5 ਲੱਖ ਲੋਕ ਆਏ ਪਿਛਲੇ ਸਾਲ so between those two naturally tourism ਵਧੇਗਾ ਤਾਂ naturally ਗੱਲ ਹੈ so we're turning into Manteca into a tourist destination oh okay and ਉਹ land ਜਿਹੜਾ nearby that's area ਉਹ city owned ਆ ਉਹਨੂੰ ਅਸੀਂ already marketing ਸ਼ੁਰੂ ਕਰਤੀ ਹੈ we're trying to bring restaurants and other ਇੱਦਾਂ ਦੇ tourist attraction type items to Manteca ਬਿਲਕੁਲ ਠੀਕ ਹੈ ਇੱਕ ਹੋਰ ਗੱਲ ਮੈਂ ਤੁਹਾਡੇ ਤੋਂ ਜ਼ਰੂਰ ਪੁੱਛਾਂਗਾ ਕਿਉਂਕਿ ਉਹ ਤੁਹਾਡੇ ਨਾਲ ਬੀਤ ਚੁੱਕਿਆ ਤੁਸੀਂ ਕਿਹਾ ਕਿ ਤੁਹਾਡੇ ਬਚਪਨ ਵਿੱਚ ਸਕੂਲ ਟਾਈਮ ਵਿੱਚ ਤੁਹਾਡੇ ਨਾਲ ਬੁਲਿੰਗ ਹੁੰਦੀ ਰਹੀ ਹੈ ਰੇਸਿਜ਼ਮ ਹੁੰਦਾ ਰਿਹਾ ਹੈ ਅੱਜ ਦੇ ਜਿਹੜੇ ਬੱਚੇ ਨੇ ਉਹ ਵੀ ਲਗਾਤਾਰ ਸ਼ਿਕਾਰ ਹੋ ਰਹੇ ਨੇ ਇਹ ਖਤਮ ਨਹੀਂ ਹੋਇਆ ਇਸ ਨੂੰ ਖਤਮ ਕਰਨ ਦੇ ਲਈ ਬਹੁਤ ਸਾਰੀਆਂ ਆਰਗੇਨਾਈਜੇਸ਼ਨ ਸਕੂਲ ਵਿੱਚ ਅਪਰੋਚ ਕਰ ਵੀ ਰਹੀਆਂ ਨੇ ਬੱਚਿਆਂ ਨੂੰ ਸਮਝਾ ਵੀ ਰਹੀਆਂ ਨੇ ਪਰ ਕਿਤੇ ਨਾ ਕਿਤੇ ਉਹ ਜਿਹੜੀਆਂ ਕੋਸ਼ਿਸ਼ਾਂ ਨੇ ਹਾਲੇ ਵੀ ਨਾਕਾਫੀ ਨੇ ਤੁਹਾਨੂੰ ਕੀ ਲੱਗਦਾ ਉਹ ਕਿਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਹਾਲੇ ਹੋਣੀਆਂ ਬਾਕੀ ਨੇ ਸੋ ਇਹ ਬਹੁਤ ਹਾਰਡ ਡਿਫਿਕਲਟ ਸਿਚੁਏਸ਼ਨ ਆ ਓਨੈਸਟਲੀ ਪ੍ਰੋਬਲਮ ਪਤਾ ਕੀ ਹੈ ਕਿ ਆਰਗੇਨਾਈਜੇਸ਼ਨਾਂ ਹੈਗੀਆਂ ਆ ਸਾਰਾ ਕੁਝ ਹੈਗਾ ਆ ਪਰ ਜਿਹੜਾ ਜਿੱਦਾਂ ਮੈਂ ਸੀ ਜਾਂ ਕੋਈ ਵੀ ਬੱਚਾ ਆ they can't relate to an organization ਜੀ ਉਹ ਰਿਲੇਟ ਕਰਦੇ ਆ ਕੋਈ ਜਿਹੜਾ ਉਹਨਾਂ ਦੀ ਸਿਚੁਏਸ਼ਨ 'ਚ ਨੰਗਿਆ ਹੋਵੇ ਹੁਣ ਅੱਜ ਕੱਲ੍ਹ ਸਾਈਬਰ ਬੁਲਿੰਗ ਬਹੁਤ ਚੱਲਦੀ ਹੈ ਰਾਈਟ ਸੋ ਜਿਹੜੇ ਬੱਚੇ ਆ ਉਹ ਦੱਸਦੇ ਨਹੀਂ ਹੈਗੇ ਉਹ ਅੰਦਰੋਂ ਅੰਦਰ ਘੁਲੀ ਜਾਂਦਾ ਰਾਈਟ ਸਾਰਾ ਕੁਛ ਸੋ ਆਈ ਥਿੰਕ ਆਰਗੇਨਾਈਜੇਸ਼ਨਾਂ ਦੀ ਇਹ ਇਸ਼ੂ ਹੈ ਕਿ ਆਪਾਂ ਆਰਗੇਨਾਈਜੇਸ਼ਨਾਂ ਬਣਾ ਲੈਂਦੇ ਹਾਂ ਉੱਥੇ ਜਾ ਕੇ ਆਪਾਂ ਲੈਕਚਰ ਦਿੰਦੇ ਹਾਂ ਪਰ ਆਪਾਂ ਕਦੀ ਵੀ ਜਿਹੜੇ ਇਹ ਚੀਜ਼ਾਂ ਦੌੜ 'ਚ ਗੁਜ਼ਰ ਰਹੇ ਆ ਉਹਨਾਂ ਨੂੰ ਨਾਲ ਨਹੀਂ ਲੈ ਕੇ ਜਾਂਦੇ ਜਾਂ ਜਿਹੜੇ ਗੁਜ਼ਰ ਕੇ ਹੁਣ ਉਹਨਾਂ ਬੈਟਰ ਹੋ ਗਏ ਆ ਉਹਨਾਂ ਨੂੰ ਲੀਡ ਤੇ ਰੱਖੋ ਆਪ ਨਾ ਲੀਡ ਤੇ ਆਓ ਜਸਟ ਬਿਕਾਜ਼ ਇਹ ਤੁਹਾਡੀ ਆਰਗੇਨਾਈਜੇਸ਼ਨ ਹੈ ਜੀ ਐਂਡ ਇਹ ਸਿਚੁਏਸ਼ਨ ਦਾ ਕਰਕੇ ਮੇਰੇ ਹਿਸਾਬ ਨਾਲ ਉਹ ਤੁਸੀਂ ਜਾਣਦੇ ਹੈਗੇ ਉਹ ਸੁਣਦੇ ਆ ਅੱਧੇ ਸੁਣਦੇ ਵੀ ਨਹੀਂ ਹੈਗੇ ਜਾਂ ਆਪਾਂ ਉਹਨੂੰ ਸੋਚ ਲੈਂਦੇ ਆ ਕਿ ਇਟਸ ਕਾਈਂਡ ਆਫ ਜਸਟ ਇਟਸ ਨਾਟ ਅ ਰੀਅਲ ਥਿੰਗ ਆਪਣੇ ਅੰਦਰ ਦਿਮਾਗ ਦੇ ਵਿੱਚ ਹੈਗਾ ਕਿ ਜਿਹੜੇ ਸਿਚੁਏਸ਼ਨਸ ਹੈਗੇ ਆ ਕਿ I don't want to talk about this. That it's not cool to talk about this. Ji. Right? So I think that's where the cutoff is. कि वो relate नहीं कर सकते उन्होंने नाल. Okay. And that's where I think the difference is that you bring people in that are even younger than me. Even though yes, I have a story to tell, but even that's been a long time, right? ਜਿਹੜੇ ਨਵੇਂ ਲੋਕ ਆ ਉਹਨਾਂ ਨੂੰ ਲੈ ਕੇ ਜਾਣਾ ਚਾਹੀਦਾ ਜਿਹੜੇ kids have gone through them or gone out of them. Otherwise, it's never going to go away. And the only time it happens is ਜਦੋਂ ਆਪਣੇ ਕੋਈ ਦੁਰਘਟਨਾ ਹੁੰਦੀ ਆ ਜਾਂ ਇਸ਼ੂ ਆਉਂਦੀ ਉਦੋਂ ਆਪਾਂ ਸਾਰੇ ਜਣੇ ਉੱਠ ਕੇ ਗੱਲਾਂ ਬਾਤਾਂ ਉਹਦੀਆਂ ਕਰਦੇ ਆ ਤਾਂ ਬਾਅਦ ਚ ਫੇਰ ਹੌਲੀ ਹੌਲੀ ਬਹਿ ਜਾਂਦੇ ਆ ਬਸ ਨਹੀਂ ਪਰ ਅਮਰੀਕਾ ਕੈਨੇਡਾ ਇੱਕ ਐਸੇ ਮੁਲਕ ਹੈਗੇ ਹੈ ਜਿੱਥੇ ਹਰ ਕੋਈ ਆ ਕੇ ਵਸਣਾ ਚਾਹ ਰਿਹਾ ਲੇਕਿਨ ਪੇਰੈਂਟਸ ਡੈਫੀਨੇਟਲੀ ਗੱਲ ਉਹ ਵੱਡੇ ਨੇ ਉਹਨਾਂ ਨੂੰ ਸਕੂਲਿੰਗ ਲਾਈਫ ਦੀ ਲੋੜ ਹੀ ਨਹੀਂ ਹੈ ਉਹ ਆਪਣੇ ਕੰਮਾਂ ਕਾਰਾਂ 'ਚ ਬਿਜ਼ੀ ਹੋ ਜਾਂਦੇ ਆ ਪਰ ਜਿਹੜੇ ਸਫਰ ਕਰਦੇ ਨੇ ਉਹ ਬੱਚੇ ਕਰਦੇ ਨੇ ਔਰ
ਕਿਤੇ ਨਾ ਕਿਤੇ ਗਲਤ ਇੰਪੈਕਟ ਵੀ ਉਹਨਾਂ ਤੇ ਪੈਂਦਾ ਔਰ ਫਿਰ ਗਲਤ ਸੰਗਤ ਬਹੁਤ ਜਲਦੀ ਉਹਨਾਂ ਨੂੰ ਆਪਣੇ ਵੱਲ ਖਿੱਚਦੀ ਹੈ ਰਾਈਟ ਸੋ ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਬੱਚਿਆਂ ਤੇ ਜ਼ਿਆਦਾ ਫੋਕਸ ਦੇ ਕੇ ਇਹ ਦੇਖਣਾ ਕਿ ਹਾਂ ਉਹ ਬੁਲਿੰਗ ਦਾ ਸ਼ਿਕਾਰ ਨਾ ਹੋਣ ਸਕੂਲਸ ਵਿੱਚ ਵੀ ਕੀ ਕੋਈ ਐਸੀ ਕਮੇਟੀਆਂ ਬੈਠਦੀਆਂ ਨੇ ਜੋ ਇਸ ਦੇ ਉੱਤੇ ਆਪਣੀਆਂ ਨਜ਼ਰ ਰੱਖਦੀਆਂ ਯਾ ਦੇਰਸ ਕਲੱਬਸ ਬਣੇ ਹੋਏ ਆ ਜਿਹੜੇ ਪੀਅਰ ਲੈਡ ਆ ਫॉर ਐਂਟੀ ਬੁਲਿੰਗ ਗੱਲ ਪਤਾ ਉਹਦੇ ਵਿੱਚ ਕੀ ਆ ਓਨਲੀ ਆਪਣੇ ਪੇਰੈਂਟਸ ਜਿਹੜੇ ਹੁਣ ਫਰਸਟ ਜਨਰ ਸੈਕੰਡ ਜਨਰੇਸ਼ਨ ਸ਼ੁਰੂ ਹੋ ਰਹੀ ਉਹਨਾਂ ਨੂੰ ਵੀ ਥੋੜਾ ਓਪਨ ਮਾਈਂਡ ਰੱਖਣਾ ਪੈਣਾ ਕਿ ਦੇ ਕੈਨ ਟਾਕ ਅਬਾਊਟ ਦਿਸ ਐਂਡ ਜੇ ਉਹ ਹੋ ਰਿਹਾ ਇਹਦਾ ਮਤਲਬ ਇਹ ਨਹੀਂ ਕਿ ਜਾ ਕੇ ਫਟਾਫਟ ਸਕੂਲ ਵਾਲਿਆਂ ਦੇ ਦੁਆਲੇ ਹੋ ਜਾਓ ਰਾਈਟ ਨਾ ਕਿ ਆਹ ਨਹੀਂ ਕਰਦੇ ਤੁਸੀਂ ਆਹ ਨਹੀਂ ਕਰਦੇ ਬਿਕਾਜ਼ ਯੂ ਨਾਟ ਅਕੰਪਲਿਸ਼ਿੰਗ ਐਨੀਥਿੰਗ ਦੈਟ ਵੇ ਹੈ ਨਾ ਬਿਲਕੁਲ ਯੂ ਕੈਨ ਐਕਚੁਅਲੀ ਹੈਲਪ ਬੀ ਪਾਰਟ ਆਫ ਦ ਸੋਲੂਸ਼ਨ ਐਂਡ ਉਹ ਥੋੜਾ ਜਿਹਾ ਇਸ਼ੂ ਆਈ ਥਿੰਕ ਡੈਫੀਨਿਟਲੀ ਆਪਣੇ ਪੇਰੈਂਟਸ ਵੀ ਹੈਲਪ ਕਰ ਸਕਦੇ ਪਰ ਆਪਣੇ ਪੇਰੈਂਟਸ ਨੂੰ ਇਸ਼ੂ ਇਹੀ ਪੈ ਰਹੀ ਆ ਕਿ ਜਿਹੜੀ ਸੈਕੰਡ ਜਨਰੇਸ਼ਨ ਹੈ ਕਿ ਉਹ ਵੀ ਬਿਜ਼ੀ ਆ ਕੰਮਾਂ ਕਾਰਾਂ ਦੇ ਵਿੱਚ ਐਂਡ ਦੇ ਡੋਨਟ ਸਪੈਂਡ ਦ ਟਾਈਮ ਐਂਡ ਜਾਂ ਇਸ਼ੂ ਕੀ ਹੋ ਰਿਹਾ ਹੈ ਕਿ ਆਈ ਕੈਨ ਟੈਲ ਯੂ ਮਾਈ ਪਰਸਨਲੀ ਟੂ ਸਮਟਾਈਮਸ ਕਿ ਦੇਖੋ ਅਸੀਂ ਹੁਣ ਸਾਰੇ ਚੀਜ਼ਾਂ 'ਚ ਬਿਜ਼ੀ ਇੰਨੇ ਆ ਕਿ ਕਿਡਸ don't get the time. Luckily ਮੇਰੀ ਵਾਈਫ ਜਿਹੜੀ ਆ ਉਹ she spends a lot more time with my kids. ਪਰ ਜੇ ਤੁਸੀਂ ਆਮ ਜਿਹੜਾ ਹਾਊਸ ਹੋਲਡ ਹੈ ਜਿੱਥੇ ਮੰਮੀ ਡੈਡੀ ਦੋਨੇ ਕੰਮ ਕਰ ਰਹੇ ਆ right and the kids are kind of on their own, that's a tough situation in this and they may never even have a chance to talk to them ਹੈ ਨਾ so ਉਹ difference ਹੈ ਕਿ ਬੱਚਿਆਂ ਨੂੰ ਟਾਈਮ ਦਿਓ ਦੂਸਰੀ ਗੱਲ ਹੈ ਦੇਖੋ ਕਮਾਈਆਂ ਜਿਹੜੀਆਂ ਸਾਰੀਆਂ ਰਹਿ ਜਾਣੀਆਂ ਇੱਥੇ ਜੇ ਤੁਸੀਂ ਅਗਲੀ ਪੀੜ੍ਹੀ ਨੂੰ ਨਾ ਸਾਂਭ ਸਕੇ ਬਿਲਕੁਲ ਬਿਲਕੁਲ ਬਾਕੀ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਆਪਣੀ ਗੱਲ ਨੂੰ ਰੱਖਿਆ ਹੈ ਸਾਡੇ ਸਾਹਮਣੇ ਔਰ ਬਹੁਤ ਬਹੁਤ ਸ਼ੁਕਰੀਆ ਸਾਨੂੰ ਆਪਣਾ ਟਾਈਮ ਦੇਣ ਦੇ ਲਈ ਔਰ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਇਲੈਕਸ਼ਨਸ ਵਿੱਚ ਵੀ ਤੁਸੀਂ ਮੇਅਰ ਤੱਕ ਤਾਂ ਪਹੁੰਚੋ ਅੱਗੇ ਵੀ ਹੌਲੀ ਸਟੈਪ ਬਾਏ ਸਟੈਪ ਤੁਸੀਂ ਪਹੁੰਚੋਗੇ ਔਰ ਕਿਤੇ ਨਾ ਕਿਤੇ ਜਦੋਂ ਅਸੀਂ ਅਮਰੀਕਾ ਦੀਆਂ ਮੇਨ ਇਲੈਕਸ਼ਨਸ ਵਿੱਚ ਤੁਹਾਨੂੰ ਕਿਤੇ ਨਾ ਕਿਤੇ ਜ਼ਰੂਰ ਅਸੀਂ ਦੇਖਾਂਗੇ ਇਨ ਫਿਊਚਰ ਥੈਂਕ ਯੂ ਭਾਜੀ ਐਂਡ ਥੈਂਕ ਯੂ ਵੀ ਮੀਡੀਆ ਸਾਰਿਆਂ ਨੂੰ ਐਂਡ ਰੱਬ ਰੱਖਾ ਬਿਲਕੁਲ ਔਰ ਇਹ ਸੀ ਸਾਡੇ ਮੈਂਟੀਕਾ ਸ਼ਹਿਰ ਦੇ ਮੇਅਰ ਗੈਰੀ ਸਿੰਘ ਜਿਨ੍ਹਾਂ ਨੇ ਬਹੁਤ ਹੀ ਆਸਾਨ ਸ਼ਬਦਾਂ ਵਿੱਚ ਇਹ ਕਹਿੰਦੇ ਜ਼ਰੂਰ ਕੋਸ਼ਿਸ਼ ਕੀਤੀ ਕਿ ਅੱਜ ਬੱਚਿਆਂ ਨੂੰ ਸੰਭਾਲਣ ਦੀ ਜ਼ਰੂਰਤ ਹੈ ਕਿਉਂਕਿ ਵਰਕਿੰਗ ਪੇਰੈਂਟਸ ਜਿਹੜੇ ਨੇ ਕਿਤੇ ਨਾ ਕਿਤੇ ਆਪਣੇ ਕੰਮ ਵੱਲ ਜ਼ਿਆਦਾ ਧਿਆਨ ਦਿੰਦੇ ਨੇ ਪਰ ਬੱਚੇ ਪਿੱਛੇ ਕਿਸ ਤਰ੍ਹਾਂ ਨਾਲ ਸਫਰ ਕਰਦੇ ਨੇ ਉਹਨਾਂ ਦੇ ਸਕੂਲ ਵਿੱਚ ਕੀ ਹੋ ਰਿਹਾ ਉਹਨਾਂ ਨਾਲ ਸੁਸਾਇਟੀ ਵਿੱਚ ਕੀ ਹੋ ਰਿਹਾ ਪੇਰੈਂਟਸ ਨੂੰ ਇਸ ਦੀ ਜਿਹੜੀ ਹੈ ਜਾਂਚ ਜ਼ਰੂਰ ਕਰਨੀ ਚਾਹੀਦੀ ਹੈ ਔਰ ਬੱਚਿਆਂ ਨਾਲ ਇੰਟਰੈਕਸ਼ਨ ਜੇਕਰ ਹੋਏਗੀ ਪੇਰੈਂਟਸ ਦੀ ਤਾਂ ਹੀ ਇਹ ਗੱਲ ਵਾਕਈ ਸਾਬਿਤ ਵੀ ਹੋ ਪਾਏਗੀ ਔਰ ਬੁਲਿੰਗ ਤੋਂ ਬਚਾਇਆ ਵੀ ਜਾ ਸਕਦਾ ਸਾਡੇ ਬੱਚਿਆਂ ਨੂੰ ਸੋ ਇਹ ਸੀ ਸਾਡਾ ਅੱਜ ਦਾ ਦ ਬਿਗ ਪੁਆਇੰਟ ਅਗਲੇ ਹਫ਼ਤੇ ਇੱਕ ਹੋਰ ਸ਼ਖਸ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ ਫਿਲਹਾਲ ਮੈਨੂੰ ਯਾਨੀ ਭਲਿੰਦਰ ਸਿੰਘ ਵਿਰਮਾਨੀ ਨੂੰ ਦਿਓ ਇਜਾਜ਼ਤ ਧੰਨਵਾਦ